खुला बैस दे लई कहिंदे रोजाना दी जिहड़ी किड़ किड़ है आ जाओ एक मंच ते इकट्ठे होके खुला चैलेंज देता भी ते मेरे वल्लों तैयारी फुल है जानी के मूंह जबानी मैं बोलूंगा तैयारी फुल है। यह जदों ट्वीट भगवंत सिंह मान वल्लों कीता गया तां फिर कम ट्वीटो ट्वीटी अज फिर चल गया। प्रताप सिंह बाजवा ने एक गल बड़ी टका के बोली है कहिंदे जिवें विधानसभा दे विच जिहड़े कैमरे सी कैमरे दा फोकस साडे तों हटा लिया जांदा सी। मान साहब जे वाकई बहस करना चाहुंदे हो तां जिहड़ी इजाजत हैगी है इजाजत सारे चैनलों दिती जावे सारे चैनलों ते लाइव प्रसारण होवे ते सीधा प्रसारण होवे। प्रताप सिंह बाजवा ने भी यह ट्वीट करता ते ओह कहिंदे मैं 11 सवाल लैके आऊंगा 12वां सवाल नहीं होगा। ये लगभग जिहड़े 11 सवाल होणगे 5.5 मिनट अद्धे मिनट का सवाल होगा 5.5 मिनट जिहड़ा है हरेक गल का तैनू ठोक के जवाब देऊंगा। तैनू सिर्फ ते सिर्फ मैं 11 सवाल पुछणे 11 किन्ने 11 भगवंत मान वालों अज खुला चैलेंज किया गया ट्वीट करके सारिया ही पार्टियां के नुमाइंदियां नूं कहा कि खुला चैलेंज है तुहानूं मेरे नाल बहस करन दा जो भी डेली की किरकिर है डेली जो गलबात होंदी है उस मुद्दे ते आपां एक दिन रख लैंदे आ ते आपां उह सारी गलबात नबेड़ ही दिंदे आ। उस मसले ते गलबात करन नूं साडे नाल सीनियर पत्रकार सतपाल थेन जी मौजूद ने असीं उहनां नाल गलबात कर लैंदे आ कि सतपाल जी इस मुद्दे नूं किवें देखदे ने। हाँ जी भाजी किवें देखदे हो तुसीं इस मसले नूं? पंजाब दे मुख मंत्री भगवंत सिंह मान वल्लों बकायदा अज एक ट्वीट कर दिता गया ते सारियां पार्टी दे प्रधानां नूं खुला चैलेंज दिता गया बहस दे लई कहिंदे रोजाना की जिहड़ी किड़ किड़ है आ जाओ एक मंच ते इकट्ठे होके खुला चैलेंज देता भी चैनलों ते लाइव करके जिहड़ा है आपां गलबात करके इत्थों तक मान साहब ने गल कही हैगी है कहिंदे तुसीं आदि रिहर्सल करके आयो ते मेरे वल्लों तैयारी फुल है जानी कि मूंह जबानी मैं बोलूँगा तैयारी फुल है। ये जदों ट्वीट भगवंत सिंह मान वल्लों कीता गया तां फिर कम ट्वीटो ट्वीटी अज फिर चल गया। ट्वीट आउंदा सुखबीर सिंह बादल दा कहिंदा मान साहब उह दिन तां दूर पए ने मैं पहला ही तेरे घर आ रहा 10 नूं ते तेरी कोठी आ रहा कोई तैयारी नहीं है तुसीं आ के खुली बहस कर सकते हो। उस तों बाद पंजाब भाजपा के प्रधान सुनील कुमार जाखड़ वालों शहरी अंदाज दे विच अज ये गल कही गई है बकायदा उन्होंने भी ट्वीट करके भगवंत सिंह मान नूं खुला चैलेंज दे दिता गया ते इस तों बाद वारी आ जांदी प्रताप सिंह बाजवा दी। प्रताप सिंह बाजवा ने एक गल बड़ी टका के बोली है कहिंदे जिवें विधानसभा दे विच जिहड़े कैमरे सी कैमरे दा फोकस साडे तों हटा लिया जांदा सी। मान साहब जे वाकई बहस करना चाहुंदे हो तां जिहड़ी इजाजत हैगी है इजाजत सारे चैनलों नूं दित्ती जावे सारे चैनलों ते लाइव प्रसारण होवे ते सीधा प्रसारण होवे। प्रताप सिंह बाजवा ने भी यह ट्वीट करता। उस तों बाद जब यह ट्वीट आउंदा है तां राजा वड़िंग भी आपदे अंदाज विच मान साहब नूं इह गल्लां कहिंदे दिखाई दिंदे आ। पर दूसरे पासे आपां देखदे हां तां समाज सेवी दे तौर ते जाने जांदे लखा सधाणा ने बकायदा लाइव होके एक घंटे तों वध दा समां जिहड़ा कहिंदे 11 सवाल जिहड़े मान साहब मैं लै के आऊँगा। गल ये आ भी अड़े रहो ये ना होवे फिर किते यू टर्न ना ले लियो। आम आदमी पार्टी ते यू टर्न वाली भी गल जिहड़ी आ हमेशा रहिंदी कहिंदे इत्थों तक उन्होंने कहा मैं उन्होंने पूरा वीडियो सुनिया वो कहिंदे तेरे आका जिहड़े हैगे आ केजरीवाल उन्होंने आखे लग के तुसीं आदा जिहड़ा बयान है वह बदल लेंदे हो ते वह कहिंदे मैं 11 सवाल लैके आऊँगा 12वां सवाल नहीं होगा। ये लगभग जिहड़े 11 सवाल होणगे 5.5 मिनट अद्धे मिनट का सवाल होगा 5.5 मिनट जिहड़ा है हरेक गल का तैनू ठोक के जवाब देऊंगा। दूजिया पार्टियां ते उन्हें तंज भी कसया अकाली दल के सरदार सुखबीर सिंह बादल नूं बकायदा उन्होंने कहा कहिंदे वो कुछ होर कह सकते हैं वो सत्ता विच रहे आ कांग्रेस का क्या है भाजपा का क्या है ते आम आदमी पार्टी सारिया पार्टियां नूं लखा सधाणा ने भी चैलेंज नूं कबूल किया है। अज सारिया पार्टियां ने भगवंत सिंह मान दा चैलेंज कबूल कर रहा है। हुण वड्डी गल दा सवाल यह पैदा हो गया जिहड़ा गोदी मीडिया जिन्हां ने हज़ारां करोड़ां दे इश्तिहार खाधे आ कि वह जिहड़ा बयान कितें कट कितें नहीं चलाउंदे। हुण चर्चा सोशल मीडिया ते भी चल चुकी है भी जिहड़ा ये प्रसारण होवेगा हरेक चैनल नूं इजाजत दित्ती जावे सीधा प्रसारण करन दी चाहे वह सोशल मीडिया चैनल हैगे आ चाहे प्रिंट मीडिया नाल संबंधित ने चाहे इलैक्ट्रॉनिक मीडिया हैगा हरेक मीडिया नूं खुला जिहड़ा है वह सद्दा दिता जाए हरेक आगू नूं खुला बोलन की इजाजत दिती जाए। ये ना होवे कोई पेड प्रोग्राम कर लिया जाए जिवें दोष लगाए अज लखा सधाणा वल्लों सुखबीर बादल वालों जां प्रताप बाजवा ने गल बकायदा कही है
जिहड़े करोड़ां रुपए का जिहड़ा तुसीं इश्तिहारबाजी करदे हो उन्हां ते भी गिरदे दिखाई देणगे। हुण गल इह है मान साहब नूं चैलेंज जिहड़ा दे दित्ता गया, पहलां मान साहब ने चैलेंज दित्ता है पर उस तों बाद जिहड़ी दूजियां पार्टियां ने उन्हां ने चैलेंज कबूल कीता। चैलेंज कबूल होण तों बाद पर जे सियासी मारां दी गल कर लवां तां उह किते ना किते इस गल वाले भी ध्यान दे रहे ने। जिहड़ा इस सवाई वाल दा मुद्दा चल रहा सुप्रीम कोर्ट दे विच, पंजाब सरकार ने आपदा पक्ष मजबूती नाल नहीं रख्या। बिक्रमजीत सिंह मजीठिया ने बकायदा वह कोठी दिखाती जिस कोठी दे विचों पंजाब सरकार की कोठी है चंडीगढ़ दे विचों जिथों हरियाणा के अशोक तंवर ते होर जिहड़े बुलारे ने एस वाई एल दे मुद्दे की कॉन्फ्रेंस भी उत्थे करके जाते हैं। वह भी आम आदमी पार्टी की जिहड़ी सरकारी कोठी का जिक्र किया जा रहा। पंजाब का पानी जेकर हरियाणा नूं दिता जा रहा तो कॉन्फ्रेंस पंजाब सरकार की कोठी दे विच हो रही तो बहुत वड्डा सवाल पंजाब सरकार ने खड़ा हुंदा है कि उस मुद्दे नूं भटकाउण की गल तो नहीं की जा रही। ये जिहड़ियां तमाम गल्लां हैगियां ने इस तों बाद जिहड़ा ध्यान है कि लोगों का पासे तो नहीं किया जा रहा। जिहड़े मुद्दे पंजाब दे चल रहे नशियां दा मुद्दे की गल करके आए सी, होर काफ़ी मुद्दे सी, पंजाब सरकार ने गल्लां बहुत कर दित्तियां पर गल्लां तों बाद जिहड़ा यूटर्न जिहड़ा कितने ना कि दिखाई देता आम आदमी पार्टी के। जेकर वड्डे लीडरां दी मैं गल करदा जेकर वह कितने बैठे आपदे आपसे च गल्लां करदे आ ते वह गल्लां जरूर कहते हैं, कहिंदे गल ओनी करनी चाहीदी है जिन्नी गल ते पूरा उतर जाओ, गल कह के गल नूं वापस लैणा। हुण देखना यह होगा कि भगवंत सिंह मान ने यह जिहड़ा फैसला सी दूजे प्रधानां दा इहनूं कबूल कर लिया कि हुण इह बहस होगी। होगी तो बड़ा वड्डा मुद्दा पंजाब दे विच चल सकदा है आने वाले 2024 दीआं लोक सभा चोणां नूं लैके हरेक पार्टी इस मुद्दे ते बोलण लई तैयार होगी। पर मैं एक गल फिर कहना चाहुंदा जेकर जिवें प्रताप सिंह बाजवा ने कहा जेकर सीधी बहस हुंदी आ ਇਹ ਬਹਿਸ ਦੀ ਜਿਹੜੀ ਇਜਾਜ਼ਤ ਹੈਗੀ ਆ ਹਰੇਕ ਚੈਨਲ ਨੂੰ ਦਿੱਤੀ ਜਾਵੇ, ਹਰੇਕ ਚੈਨਲ 'ਤੇ ਲਾਈਵ ਦਿਖਾਇਆ ਜਾਵੇ, ਲਾਈਵ ਸਵਾਲ ਥੱਲੇ ਜਨਤਾ ਵੀ ਬੈਠੀ ਹੋਵੇ, ਜਨਤਾ ਦੇ ਵੀ ਸਵਾਲ ਲੈ ਜਾਣ ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਮਜ਼ਾ ਫਿਰ ਆਉਣ ਵਾਲਾ ਗੱਲ ਦਾ। ਚੈਲੰਜ ਤਾਂ ਕਬੂਲ ਦੇ ਦਿੱਤਾ, ਚੈਲੰਜ ਕਬੂਲ ਵੀ ਹੋ ਗਏ, ਕਬੂਲ ਹੋਣ ਤੋਂ ਬਾਅਦ ਹੁਣ ਹਾਲਾਤ ਕੀ ਨੇ, ਕੀ ਇਹ ਬਹਿਸ ਹੋਊਗੀ, ਹੋਊਗੀ ਤਾਂ ਟਾਈਮ ਕਿਉਂ ਪਾਇਆ ਗਿਆ, ਟਾਈਮ ਨਹੀਂ ਪਾਉਣਾ ਚਾਹੀਦਾ, ਜੇ ਹੋਣੀ ਚਾਹੀਦਾ ਕਿਸੇ ਦਿਨ ਸੱਦ ਲਓ, ਕਿਸੇ ਚੈਨਲ 'ਤੇ ਸੱਦ ਲਓ, ਕਿਸੇ ਚੈਨਲ ਸੱਦੋ, ਖੁੱਲ੍ਹਾ ਅਖਾੜਾ ਲਾ ਦਿਓ ਜਿਵੇਂ ਪਿੰਡਾਂ ਦੇ ਵਿੱਚ ਖੁੱਲ੍ਹੇ ਅਖਾੜੇ ਮੇਲਿਆਂ 'ਤੇ ਲੱਗਦੇ ਆ, ਲੋਕ ਵੀ ਬੈਠੇ ਹੋਣ, ਸਾਰੇ ਚੈਨਲ ਸਿੱਧਾ ਪ੍ਰਸਾਰਣ ਕਰਨ ਅਤੇ ਉੱਥੇ ਲਾਈਵ ਚੱਲੇ, ਉਹ ਲਾਈਵ ਟੈਲੀਕਾਸਟ ਹੋਵੇ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲੇ 18-19 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕੀ ਆ। ਇੱਥੇ ਸਭ ਕਿਹੜੇ ਕਿਹੜੇ ਮਸਲੇ ਉੱਠ ਸਕਦੇ ਆ ਇਸ ਮੀਟਿੰਗ ਦੇ ਵਿੱਚ ਜਾਂ ਇਸ ਮੁੱਦਿਆਂ 'ਤੇ? ਦੇਖੋ ਮਾਨ ਸਰਕਾਰ 'ਤੇ ਮਸਲੇ ਉੱਠ ਸਕਦੇ ਆ, ਜਿਵੇਂ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹਿ ਦਿੱਤੀ ਸੀ ਬਕਾਇਦਾ, ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ 4 ਮਹੀਨੇ 'ਚ ਚੱਕ ਦਿਆਂਗੇ ਨਸ਼ਾ, ਨਸ਼ਾ ਖਤਮ ਹੋ ਗਿਆ। ਵੱਡਾ ਮੁੱਦਾ ਹੈ ਐਸ ਵਾਈ ਐਲ ਦਾ ਮੁੱਦਾ ਜਿਹੜਾ ਹੁਣ ਵੱਡਾ ਮੁੱਦਾ ਬਣ ਚੁੱਕਿਆ, ਕਿਉਂਕਿ ਇਲੈਕਸ਼ਨ ਲੋਕ ਸਭਾ ਆ ਰਹੀ ਅਤੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਆਪਦੀ ਸਰਕਾਰ ਲਿਆਉਣ ਦੇ ਲਈ ਮੈਂ ਦੱਸ ਦਿਆਂ ਕਈ ਮੰਤਰੀਆਂ ਦੀਆਂ ਡਿਊਟੀਆਂ ਲੱਗ ਗਈਆਂ, ਲੋਕ ਸਭਾ ਅਬਜ਼ਰਵਰ ਜਿਹੜੇ ਆ ਉਹ ਲਗਾ ਦਿੱਤੇ ਗਏ ਆ ਬਕਾਇਦਾ ਹਰਿਆਣੇ ਦੇ ਵਿੱਚ। ਹਰਿਆਣੇ ਨੂੰ ਹੁਣ ਕਿਹੜਾ ਆਮ ਆਦਮੀ ਪਾਰਟੀ ਦਾ ਪੱਖ ਹੈ ਹਰਿਆਣੇ ਵੱਲ ਜਾ ਰਿਹਾ, ਵੱਧਾ ਮੁੱਦਾ ਇਹ ਉੱਠ ਸਕਦਾ ਭਗਵੰਤ ਸਿੰਘ ਮਾਨ ਦਾ ਸਰਕਾਰੀ ਜਹਾਜ਼ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਿੱਥੇ ਜਾਂਦਾ ਹੈ, ਇਹ ਸਵਾਲ ਵਿੱਚ ਆ ਸਕਦੇ। ਉਸ ਤੋਂ ਇਲਾਵਾ ਮਾਨ ਸਰਕਾਰ ਨੂੰ ਚਿੱਟੇ 'ਤੇ ਘੇਰਿਆ ਜਾ ਸਕਦਾ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਖੇਡਿਆ ਜਾ ਸਕਦਾ, ਕਣਕ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ, ਕਿਸਾਨ ਜਥੇਬੰਦੀਆਂ ਨੇ ਦੀ ਵੀ ਮੰਗ ਕੀਤੀ ਜਾ ਰਹੀ ਵੀ ਕਿਸਾਨ ਜਥੇਬੰਦੀਆਂ ਵੀ ਵੇਚਣ, ਕਿਸਾਨ ਜਥੇਬੰਦੀਆਂ ਹੋਣਗੇ ਬੁਲਾਰੇ, ਕਿਸਾਨ ਜਥੇਬੰਦੀਆਂ ਦੇ ਅੰਕੜੇ ਬੋਲਣਗੇ, ਤੱਥ ਬੋਲਣਗੇ, ਸਾਰੇ ਲੋਕ ਆਪਦੇ ਤੱਥ ਲੈ ਕੇ ਜਾਣਗੇ। ਵੱਡਾ ਮੁੱਦਾ ਆਮ ਆਦਮੀ ਪਾਰਟੀ ਦੇ ਇਹ ਵੀ ਖੜ੍ਹਾ ਹੋ ਸਕਦਾ ਹੈ, ਜਿਹੜੇ ਇਹਨਾਂ ਦੇ ਮੰਤਰੀ ਭ੍ਰਿਸ਼ਟਾਚਾਰ ਦੀ ਕਿਤੇ ਨਾ ਕਿਤੇ ਜਿਹੜੀ ਬੋ ਆਈ ਸੀ ਉਹਨਾਂ ਦੇ, ਉਹ ਮੁੱਦਾ ਵੀ ਉਠਾਉਣਗੇ ਵਿਰੋਧੀ। ਵਿਰੋਧੀ ਹਰੇਕ ਮੁੱਦਾ ਉਠਾਉਣਗੇ, ਉਹਨਾਂ ਦਾ ਲਿਆਜ਼ੇ ਕਿਸ ਲਿਆਜ਼ੇ ਦੇ 'ਚ ਸੀਐਮ ਮਾਨ ਕਿਵੇਂ ਬਿਆਨ ਦਿੰਦੇ, ਉਹਨਾਂ ਤਾਂ ਇਹ ਕਹਿਤਾ ਮੈਨੂੰ ਤਿਆਰੀ ਕਰਨ ਦੀ ਲੋੜ ਨਹੀਂ ਆ, ਇਹ ਗੱਲ ਮੰਨ ਲੈਂਦੇ ਹਾਂ। ਪਰ ਜਦੋਂ ਜ਼ਿਆਦਾ ਚੈਨਲਾਂ 'ਤੇ ਲਾਈਵ ਹੋਊਗਾ ਤਾਂ ਫਿਰ ਇਹ ਨਹੀਂ ਹੋਊਗਾ ਕਿਸੇ ਦਾ ਪੱਖ ਵੱਧ ਵਿਖਾਇਆ ਜਾਊਗਾ ਜਾਂ ਕਿਸੇ ਦਾ ਘੱਟ ਵਿਖਾਇਆ ਜਾਊਗਾ। ਗੱਲ ਇੱਥੇ ਆਉਂਦੀ ਹੈ ਵੀ ਇਸ ਲਾਈਵ ਟੈਲੀਕਾਸਟ ਜਿਹੜਾ ਹੋਊਗਾ ਕਿਸ ਚੈਨਲ 'ਤੇ ਹੋਊਗਾ, ਸਾਰੇ ਚੈਨਲਾਂ ਨੂੰ ਖੁਦ ਦਾ ਸੱਦਾ ਹੋਊਗਾ ਤਾਂ ਅਸਲ 'ਚ ਤਾਂ ਇਹ ਚਾਹੀਦਾ ਸਾਰੇ ਚੈਨਲਾਂ ਨੂੰ ਖੁਦ ਜਿਹੜਾ ਸੱਦਾ ਦਿੱਤਾ ਜਾਵੇ, ਕਹਿ ਦੇਣ ਵੀ ਲਾਈਵ ਜਿਹੜਾ ਵੀ ਚੈਨਲ ਆ ਕੇ ਲਾਈਵ ਕਰ ਸਕਦਾ, ਬਕਾਇਦਾ ਕੁਰਸੀਆਂ ਜਿਹੜੇ ਆ ਮੇਜ਼ ਅਲੱਗ ਲੱਗ ਜਾਣ ਅਤੇ ਫਿਰ ਪਤਾ ਚੱਲ ਜੂਗਾ ਹਰੇਕ ਚੈਨਲ ਦਾ ਕੈਮਰਾ ਚੱਲਦਾ ਹੋਊਗਾ ਅਤੇ ਲਾਈਵ ਟੈਲੀਕਾਸਟ ਹੋਊਗਾ, ਫਿਰ ਪਤਾ ਲੱਗੂਗਾ ਕੌਣ ਕਿੰਨੇ ਪਾਣੀ ਵਿੱਚ ਹੈ, ਬਾਕੀ ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ ਸਤਪਾਲ ਥੇਨ ਜੀ, ਜਿਨ੍ਹਾਂ ਨੇ ਅੱਜ ਜੋ ਟਵੀਟੋ ਟਵੀਟ ਹੋਇਆ ਕੰਮ ਉਸ ਮਸਲਿਆਂ 'ਤੇ ਉਸ ਮੁੱਦਿਆਂ 'ਤੇ ਗੱਲਬਾਤ ਕੀਤੀ ਹੈ। ਦੇਖਦੇ ਰਹੋ ਗੁਰੂ ਹਰਿ ਸਾਹਿਬ ਲਾਈਵ, ਧੰਨਵਾਦ। ਖੁੱਲ੍ਹਾ ਚੈਲੰਜ ਦਿੱਤਾ ਗਿਆ ਬਹਿਸ ਦੇ ਲਈ, ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ ਆ ਜੋ ਇੱਕ ਮੰਚ ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੰਜ ਦੇਤਾ ਵੀ।
ਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ, ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਕਾ ਕੇ ਬੋਲੀ ਹੈ, ਕਹਿੰਦੇ ਜਿਵੇਂ ਵਿਧਾਨ ਸਭਾ ਦੇ ਵਿੱਚ ਜਿਹੜੇ ਕੈਮਰੇ ਸੀ, ਕੈਮਰਿਆਂ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਿਆ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ, 5.5 ਮਿੰਟ, ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹੈ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਤੈਨੂੰ ਸਿਰਫ ਤੇ ਸਿਰਫ ਮੈਂ 11 ਸਵਾਲ ਪੁੱਛਣੇ ਆ। 11 ਕਿੰਨੇ? 11 ਸਵਾਲ ਪੁੱਛਣੇ ਆ, 12ਵਾਂ ਸਵਾਲ ਨਹੀਂ ਪੁੱਛਦਾ। ਗੋਦੀ ਮੀਡੀਆ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਖਾਧੇ ਆ, ਕੀ ਉਹ ਜਿਹੜਾ ਬਿਆਨ ਕਿਤੇ ਕੱਟ ਕਿਤੇ ਨਹੀਂ ਚਲਾਉਂਦੇ? ਸੀਐਮ ਭਗਵੰਤ ਮਾਨ ਵੱਲੋਂ ਅੱਜ ਖੁੱਲ੍ਹਾ ਚੈਲੰਜ ਕੀਤਾ ਗਿਆ ਟਵੀਟ ਕਰਕੇ, ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਕਿਹਾ ਕਿ ਖੁੱਲ੍ਹਾ ਚੈਲੰਜ ਹੈ ਤੁਹਾਨੂੰ ਮੇਰੇ ਨਾਲ ਬਹਿਸ ਕਰਨ ਦਾ। ਜੋ ਵੀ ਡੇਲੀ ਦੀ ਕਿਰਕਿਰ ਹੈ, ਡੇਲੀ ਜੋ ਗੱਲਬਾਤ ਹੁੰਦੀ ਹੈ, ਉਸ ਮੁੱਦਿਆਂ 'ਤੇ ਆਪਾਂ ਇੱਕ ਦਿਨ ਰੱਖ ਲੈਂਦੇ ਹਾਂ ਅਤੇ ਆਪਾਂ ਉਹ ਸਾਰੀ ਗੱਲਬਾਤ ਨਿਬੇੜ ਹੀ ਦਿੰਦੇ ਹਾਂ। ਉਸ ਮਸਲੇ 'ਤੇ ਗੱਲਬਾਤ ਕਰਨ ਨੂੰ ਸਾਡੇ ਨਾਲ ਸੀਨੀਅਰ ਪੱਤਰਕਾਰ ਸਤਪਾਲ ਥੇਨ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਸਤਪਾਲ ਜੀ ਇਸ ਮੁੱਦੇ ਨੂੰ ਕਿਵੇਂ ਦੇਖਦੇ ਨੇ। ਹਾਂਜੀ ਭਾਅ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਕਾਇਦਾ ਅੱਜ ਇੱਕ ਟਵੀਟ ਕਰ ਦਿੱਤਾ ਗਿਆ ਅਤੇ ਸਾਰੀਆਂ ਪਾਰਟੀ ਦੇ ਪ੍ਰਧਾਨਾਂ ਨੂੰ ਖੁੱਲ੍ਹਾ ਚੈਲੰਜ ਦਿੱਤਾ ਗਿਆ ਬਹਿਸ ਦੇ ਲਈ। ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ, ਆ ਜਾਓ ਇੱਕ ਮੰਚ 'ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੰਜ ਦੇਤਾ, ਵੀ ਚੈਨਲਾਂ 'ਤੇ ਲਾਈਵ ਕਰਕੇ ਜਿਹੜਾ ਹੈ ਆਪਾਂ ਗੱਲਬਾਤ ਕਰਕੇ। ਇੱਥੋਂ ਤੱਕ ਮਾਨ ਸਾਹਿਬ ਨੇ ਇਹ ਗੱਲ ਕਹੀ ਹੈਗੀ ਹੈ, ਕਹਿੰਦੇ ਤੁਸੀਂ ਆਪਦੀ ਰਿਹਰਸਲ ਕਰਕੇ ਆਇਓ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ, ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਟਵੀਟ ਆਉਂਦਾ ਸੁਖਬੀਰ ਸਿੰਘ ਬਾਦਲ ਦਾ, ਕਹਿੰਦਾ ਮਾਨ ਸਾਹਿਬ ਉਹ ਦਿਨ ਤਾਂ ਦੂਰ ਪਏ ਨੇ, ਮੈਂ ਪਹਿਲਾਂ ਹੀ ਤੇਰੇ ਘਰ ਆ ਰਿਹਾ 10 ਨੂੰ ਅਤੇ ਤੇਰੀ ਕੋਠੀ ਆ ਰਿਹਾ, ਕੋਈ ਤਿਆਰੀ ਨਹੀਂ ਹੈ, ਤੁਸੀਂ ਆ ਕੇ ਖੁੱਲ੍ਹੀ ਬਹਿਸ ਕਰ ਸਕਦੇ ਹੋ। ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੱਲੋਂ ਸ਼ਹਿਰੀ ਅੰਦਾਜ਼ ਦੇ ਵਿੱਚ ਅੱਜ ਇਹ ਗੱਲ ਕਹੀ ਗਈ ਹੈ, ਬਕਾਇਦਾ ਉਹਨਾਂ ਨੇ ਵੀ ਟਵੀਟ ਕਰਕੇ ਭਗਵੰਤ ਸਿੰਘ ਮਾਨ ਨੂੰ ਖੁੱਲ੍ਹਾ ਚੈਲੰਜ ਦੇ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਵਾਰੀ ਆ ਜਾਂਦੀ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਕਾ ਕੇ ਬੋਲੀ ਹੈ, ਕਹਿੰਦੇ ਜਿਵੇਂ ਵਿਧਾਨ ਸਭਾ ਦੇ ਵਿੱਚ ਜਿਹੜੇ ਕੈਮਰੇ ਸੀ, ਕੈਮਰਿਆਂ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਿਆ ਹੀ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ। ਉਸ ਤੋਂ ਬਾਅਦ ਜਦ ਇਹ ਟਵੀਟ ਆਉਂਦਾ ਹੈ ਤਾਂ ਰਾਜਾ ਵੜਿੰਗ ਵੀ ਆਪਦੇ ਅੰਦਾਜ਼ ਵਿੱਚ ਮਾਨ ਸਾਹਿਬ ਨੂੰ ਇਹ ਗੱਲਾਂ ਕਹਿੰਦੇ ਦਿਖਾਈ ਦਿੰਦੇ ਆ। ਪਰ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਤਾਂ ਸਮਾਜ ਸੇਵੀ ਦੇ ਤੌਰ 'ਤੇ ਜਾਣੇ ਜਾਂਦੇ ਲੱਖਾ ਸਧਾਣਾ ਨੇ ਬਕਾਇਦਾ ਲਾਈਵ ਹੋ ਕੇ ਇੱਕ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ, ਕਹਿੰਦੇ 11 ਸਵਾਲ ਜਿਹੜੇ ਮਾਨ ਸਾਹਿਬ ਮੈਂ ਲੈ ਕੇ ਆਊਂਗਾ। ਗੱਲ ਇਹ ਆ ਵੀ ਅੜੇ ਰਹੋ, ਇਹ ਨਾ ਹੋਵੇ ਫਿਰ ਕਿਤੇ ਯੂ ਟਰਨ ਲੈ ਲਿਓ। ਆਮ ਆਦਮੀ ਪਾਰਟੀ 'ਤੇ ਯੂ ਟਰਨ ਵਾਲੀ ਵੀ ਗੱਲ ਜਿਹੜੀ ਆ ਹਮੇਸ਼ਾ ਰਹਿੰਦੀ। ਕਹਿੰਦੇ ਇੱਥੋਂ ਤੱਕ ਉਹਨਾਂ ਨੇ ਕਿਹਾ, ਮੈਂ ਉਹਨਾਂ ਦਾ ਪੂਰਾ ਵੀਡੀਓ ਸੁਣਿਆ, ਉਹ ਕਹਿੰਦੇ ਤੇਰੇ ਆਕਾ ਜਿਹੜੇ ਹੈਗੇ ਆ ਕੇਜਰੀਵਾਲ, ਉਹਨਾਂ ਦੇ ਆਖੇ ਲੱਗ ਕੇ ਤੁਸੀਂ ਆਪਦਾ ਜਿਹੜਾ ਬਿਆਨ ਹੈ ਉਹ ਬਦਲ ਲੈਂਦੇ ਹੋ। ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ, 5.5 ਮਿੰਟ, ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਦੂਜੀਆਂ ਪਾਰਟੀਆਂ 'ਤੇ ਉਹਨੇ ਤੰਜ ਵੀ ਕਸਿਆ, ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਕਾਇਦਾ ਉਹਨਾਂ ਨੇ ਕਿਹਾ, ਕਹਿੰਦੇ ਉਹ ਕੁਛ ਹੋਰ ਕਹਿ ਸਕਦੇ ਆ, ਉਹ ਸੱਤਾ ਵਿੱਚ ਰਹੇ ਆ, ਕਾਂਗਰਸ ਦਾ ਕਿਹਾ, ਭਾਜਪਾ ਦਾ ਕਿਹਾ ਅਤੇ ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਨੂੰ ਲੱਖਾਂ ਸਧਾਣਾ ਨੇ ਵੀ ਚੈਲੰਜ ਨੂੰ ਕਬੂਲ ਕੀਤਾ। ਅੱਜ ਸਾਰੀਆਂ ਪਾਰਟੀਆਂ ਨੇ ਭਗਵੰਤ ਸਿੰਘ ਮਾਨ ਦਾ ਉਹ ਚੈਲੰਜ ਕਬੂਲ ਕਰ ਰਿਹਾ। ਹੁਣ ਵੱਡੀ ਗੱਲ ਦਾ ਸਵਾਲ ਇਹ ਪੈਦਾ ਹੋ ਗਿਆ, ਜਿਹੜਾ ਗੋਦੀ ਮੀਡੀਆ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਖਾਧੇ ਆ, ਕੀ ਉਹ ਜਿਹੜਾ ਬਿਆਨ ਕਿਤੇ ਕੱਟ ਕਿਤੇ ਨਹੀਂ ਚਲਾਉਂਦੇ? ਹੁਣ ਚਰਚਾ ਸੋਸ਼ਲ ਮੀਡੀਆ 'ਤੇ ਇਹ ਵੀ ਚੱਲ ਚੁੱਕੀ ਹੈ ਵੀ ਜਿਹੜਾ ਇਹ ਪ੍ਰਸਾਰਣ ਹੋਵੇਗਾ, ਹਰੇਕ ਚੈਨਲ ਨੂੰ ਇਜਾਜ਼ਤ ਦਿੱਤੀ ਜਾਵੇ ਸਿੱਧਾ ਪ੍ਰਸਾਰਣ ਕਰਨ ਦੀ, ਚਾਹੇ ਉਹ ਸੋਸ਼ਲ ਮੀਡੀਆ ਚੈਨਲ ਹੈਗੇ ਆ, ਚਾਹੇ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਨੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈਗਾ, ਹਰੇਕ ਮੀਡੀਆ ਨੂੰ ਖੁੱਲ੍ਹਾ ਜਿਹੜਾ ਉਹ ਸੱਦਾ ਦਿੱਤਾ ਜਾਵੇ, ਹਰੇਕ ਆਗੂ ਨੂੰ ਖੁੱਲ੍ਹਾ ਬੋਲਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਨਾ ਹੋਵੇ ਕੋਈ ਪੇਡ ਪ੍ਰੋਗਰਾਮ ਕਰ ਲਿਆ ਜਾਵੇ, ਜਿਵੇਂ ਦੋਸ਼ ਲਗਾਏ ਅੱਜ ਲੱਖਾਂ ਸਧਾਣਾ ਵੱਲੋਂ ਸੁਖਬੀਰ ਬਾਦਲ ਵੱਲੋਂ ਜਾਂ ਪ੍ਰਤਾਪ ਬਾਜਵਾ ਨੇ ਗੱਲ ਬਕਾਇਦਾ ਕਹੀ ਹੈ, ਜਿਹੜੇ ਕਰੋੜਾਂ ਰੁਪਏ ਦਾ ਜਿਹੜਾ ਤੁਸੀਂ ਇਸ਼ਤਿਹਾਰਬਾਜ਼ੀ ਕਰਦੇ ਹੋ ਉਹਨਾਂ 'ਤੇ ਵੀ ਘਿਰਦੇ ਦਿਖਾਈ ਦੇਣਗੇ। ਹੁਣ ਗੱਲ ਇਹ ਹੈ ਮਾਨ ਸਾਹਿਬ ਨੂੰ ਚੈਲੰਜ ਜਿਹੜਾ ਦੇ ਦਿੱਤਾ ਗਿਆ, ਪਹਿਲਾਂ ਮਾਨ ਸਾਹਿਬ ਨੇ ਚੈਲੰਜ ਦਿੱਤਾ ਹੈ, ਪਰ ਉਸ ਤੋਂ ਬਾਅਦ ਜਿਹੜੀ ਦੂਜੀਆਂ ਪਾਰਟੀਆਂ ਨੇ
उन्होंने चैलेंज कबूल किया। चैलेंज कबूल होने तू बाद पर जे सियासी मारां दी गल कर लवां तां उह किते ना किते इस गल वाले भी ध्यान दे रहे ने। जिहड़ा इस सवाई वाल दा मुद्दा चल रहा सुप्रीम कोर्ट दे विच, पंजाब सरकार ने आपदा पक्ष मजबूती नाल ही रख्या। बिक्रमजीत सिंह मजीठिया ने बकायदा वह कोठी दिखाती, जिस कोठी दे विचों पंजाब सरकार की कोठी है चंडीगढ़ दे विचों, जिथों हरियाणा के अशोक तंवर ते होर जिहड़े बुलारे ने एस वाई वाल दे मुद्दे की कॉन्फ्रेंस भी उत्थे करके जांदे आ। वह भी आम आदमी पार्टी की जिहड़ी सरकारी कोठी का जिक्र किया जा रहा। पंजाब का पानी जेकर हरियाणा नूं दिता जा रहा तो कॉन्फ्रेंस पंजाब सरकार की कोठी दे विच हो रही, तो बहुत वड्डा सवाल पंजाब सरकार ने खड़ा हुंदा है। किते उस मुद्दे नूं पटकाउण की गल तां नहीं की जा रही। ये जिहड़ियां तमाम गल्लां हैगियां ने, इस तों बाद जिहड़ा ध्यान है कि लोकां दा पासे तां नहीं किया जा रहा। जिहड़े मुद्दे पंजाब दे चल रहे, नशे दा मुद्दे की गल करके आए सी, होर काफ़ी मुद्दे सी, पंजाब सरकार ने गल्लां बहुत कर दित्तियां पर गल्लां तों बाद जिहड़ा यूटर्न जिहड़ा कितने ना कि दिखाई देता आम आदमी पार्टी दे। जेकर वड्डे लीडरां दी मैं गल करदा, जेकर उह कितें बैठे आपदे आपसे च गल्लां करदे आ ते उह गल्लां जरूर कहदे आ, कहिंदे गल उन्नी करनी चाहीदी है जिन्नी गल ते पूरा उतर जाओ, गल कह के गल नूं वापस लैणा। हुण देखना होगा कि भगवंत सिंह मान ने यह जिहड़ा फैसला सी दूजे प्रधानां दा इहनू कबूल कर लिया कि हुण बहस होगी। होगी तो बड़ा वड्डा मुद्दा पंजाब दे विच चल सकदा आने वाले 2024 दीआं लोक सभा चोणां नूं लैके हरेक पार्टी इस मुद्दे ते बोलने लई तैयार होगी। पर मैं एक गल फिर कहना चाहुंदा, जेकर जिवें प्रताप सिंह बाजवा ने कहा, जेकर सीधी बहस हुंदी आ, ਇਹ ਬਹਿਸ ਦੀ ਜਿਹੜੀ ਇਜਾਜ਼ਤ ਹੈਗੀ ਆ ਹਰੇਕ ਚੈਨਲ ਨੂੰ ਦਿੱਤੀ ਜਾਵੇ, ਹਰੇਕ ਚੈਨਲ 'ਤੇ ਲਾਈਵ ਦਿਖਾਇਆ ਜਾਵੇ, ਲਾਈਵ ਸਵਾਲ ਥੱਲੇ ਜਨਤਾ ਵੀ ਬੈਠੀ ਹੋਵੇ, ਜਨਤਾ ਦੇ ਵੀ ਸਵਾਲ ਲੈ ਜਾਣ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਮਜ਼ਾ ਫਿਰ ਆਉਣ ਵਾਲਾ ਗੱਲ ਦਾ। ਚੈਲੇਂਜ ਤਾਂ ਕਬੂਲ ਦੇ ਦਿੱਤਾ, ਚੈਲੇਂਜ ਕਬੂਲ ਵੀ ਹੋ ਗਏ, ਕਬੂਲ ਹੋਣ ਤੋਂ ਬਾਅਦ ਹੁਣ ਹਾਲਾਤ ਕੀ ਨੇ, ਕੀ ਇਹ ਬਹਿਸ ਹੋਊਗੀ, ਹੋਊਗੀ ਤਾਂ ਟਾਈਮ ਕਿਉਂ ਪਾਇਆ ਗਿਆ, ਟਾਈਮ ਨਹੀਂ ਪਾਉਣਾ ਚਾਹੀਦਾ। ਜੇ ਹੋਣੀ ਚਾਹੀਦਾ ਕਿਸੇ ਦਿਨ ਸੱਦ ਲਓ, ਕਿਸੇ ਚੈਨਲ 'ਤੇ ਸੱਦ ਲਓ, ਕਿਸੇ ਚੈਨਲ ਸੱਦੋ, ਖੁੱਲ੍ਹਾ ਅਖਾੜਾ ਲਾ ਦਿਓ, ਜਿਵੇਂ ਪਿੰਡਾਂ ਦੇ ਵਿੱਚ ਖੁੱਲ੍ਹੇ ਅਖਾੜੇ ਮੇਲਿਆਂ 'ਤੇ ਲੱਗਦੇ ਆ, ਲੋਕ ਵੀ ਬੈਠੇ ਹੋਣ, ਸਾਰੇ ਚੈਨਲ ਸਿੱਧਾ ਪ੍ਰਸਾਰਣ ਕਰਨ ਅਤੇ ਉੱਥੇ ਲਾਈਵ ਚੱਲੇ, ਉਹ ਲਾਈਵ ਟੈਲੀਕਾਸਟ ਹੋਵੇ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲੇ 18-19 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕੀ ਆ। ਇੱਥੇ ਸਭ ਕਿਹੜੇ ਕਿਹੜੇ ਮਸਲੇ ਉੱਠ ਸਕਦੇ ਆ ਇਸ ਮੀਟਿੰਗ ਦੇ ਵਿੱਚ ਜਾਂ ਇਸ ਮੁੱਦਿਆਂ 'ਤੇ? ਦੇਖੋ, ਮਾਨ ਸਰਕਾਰ 'ਤੇ ਮਸਲੇ ਉੱਠ ਸਕਦੇ ਆ, ਜਿਵੇਂ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹਿ ਦਿੱਤੀ ਸੀ ਬਕਾਇਦਾ, ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ 4 ਮਹੀਨੇ 'ਚ ਚੱਕ ਦਿਆਂਗੇ ਨਸ਼ਾ। ਨਸ਼ਾ ਖਤਮ ਹੋ ਗਿਆ, ਵੱਡਾ ਮੁੱਦਾ ਹੈ ਐਸ ਵਾਈ ਐਲ ਦਾ ਮੁੱਦਾ ਜਿਹੜਾ ਹੁਣ ਵੱਡਾ ਮੁੱਦਾ ਬਣ ਚੁੱਕਿਆ, ਕਿਉਂਕਿ ਇਲੈਕਸ਼ਨ ਲੋਕ ਸਭਾ ਆ ਰਹੀ ਅਤੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਆਪਦੀ ਸਰਕਾਰ ਲਿਆਉਣ ਦੇ ਲਈ, ਮੈਂ ਦੱਸ ਦਿਆਂ ਕਈ ਮੰਤਰੀਆਂ ਦੀਆਂ ਡਿਊਟੀਆਂ ਲੱਗ ਗਈਆਂ, ਲੋਕ ਸਭਾ ਅਬਜ਼ਰਵਰ ਜਿਹੜੇ ਆ ਉਹ ਲਗਾ ਦਿੱਤੇ ਗਏ ਆ ਬਕਾਇਦਾ ਹਰਿਆਣੇ ਦੇ ਵਿੱਚ। ਹਰਿਆਣੇ ਨੂੰ ਹੁਣ ਕਿਹੜਾ ਆਮ ਆਦਮੀ ਪਾਰਟੀ ਦਾ ਪੱਖ ਹੈ, ਹਰਿਆਣੇ ਵੱਲ ਜਾ ਰਿਹਾ, ਵੱਧਾ ਮੁੱਦਾ ਇਹ ਉੱਠ ਸਕਦਾ ਭਗਵੰਤ ਸਿੰਘ ਮਾਨ ਦਾ ਸਰਕਾਰੀ ਜਹਾਜ਼ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਿੱਥੇ ਜਾਂਦਾ ਹੈ, ਇਹ ਸਵਾਲ ਵਿੱਚ ਆ ਸਕਦੇ। ਉਸ ਤੋਂ ਇਲਾਵਾ ਮਾਨ ਸਰਕਾਰ ਨੂੰ ਚਿੱਟੇ 'ਤੇ ਘੇਰਿਆ ਜਾ ਸਕਦਾ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਖੇਡਿਆ ਜਾ ਸਕਦਾ, ਕਣਕ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ, ਕਿਸਾਨ ਜਥੇਬੰਦੀਆਂ ਨੇ ਦੀ ਵੀ ਮੰਗ ਕੀਤੀ ਜਾ ਰਹੀ ਵੀ ਕਿਸਾਨ ਜਥੇਬੰਦੀਆਂ ਵੀ ਵੇਚਣ, ਕਿਸਾਨ ਜਥੇਬੰਦੀਆਂ ਹੋਣਗੇ ਬੁਲਾਰੇ, ਕਿਸਾਨ ਜਥੇਬੰਦੀਆਂ ਦੇ ਅੰਕੜੇ ਬੋਲਣਗੇ, ਤੱਥ ਬੋਲਣਗੇ, ਸਾਰੇ ਲੋਕ ਆਪਦੇ ਤੱਥ ਲੈ ਕੇ ਜਾਣਗੇ। ਵੱਡਾ ਮੁੱਦਾ ਆਮ ਆਦਮੀ ਪਾਰਟੀ 'ਤੇ ਇਹ ਵੀ ਖੜ੍ਹਾ ਹੋ ਸਕਦਾ ਹੈ, ਜਿਹੜੇ ਇਹਨਾਂ ਦੇ ਮੰਤਰੀ ਭ੍ਰਿਸ਼ਟਾਚਾਰ ਦੀ ਕਿਤੇ ਨਾ ਕਿਤੇ ਜਿਹੜੀ ਬੋਹ ਆਈ ਸੀ ਉਹਨਾਂ ਦੇ, ਉਹ ਮੁੱਦਾ ਵੀ ਉਠਾਉਣਗੇ ਵਿਰੋਧੀ। ਵਿਰੋਧੀ ਹਰੇਕ ਮੁੱਦਾ ਉਠਾਉਣਗੇ, ਉਹਨਾਂ ਦਾ ਲਿਆਜ਼ੇ ਕਿਸ ਲਿਆਜ਼ੇ ਦੇ, ਜਦ ਸੀਐਮ ਮਾਨ ਕਿਵੇਂ ਬਿਆਨ ਦਿੰਦੇ, ਉਹਨਾਂ ਤਾਂ ਇਹ ਕਹਿਤਾ ਮੈਨੂੰ ਤਿਆਰੀ ਕਰਨ ਦੀ ਲੋੜ ਨਹੀਂ ਆ, ਇਹ ਗੱਲ ਮੰਨ ਲੈਂਦੇ ਆ, ਪਰ ਜਦੋਂ ਜ਼ਿਆਦਾ ਚੈਨਲਾਂ 'ਤੇ ਲਾਈਵ ਹੋਊਗਾ ਤਾਂ ਫਿਰ ਇਹ ਨਹੀਂ ਹੋਊਗਾ ਕਿਸੇ ਦਾ ਪੱਖ ਵੱਧ ਵਿਖਾਇਆ ਜਾਊਗਾ ਜਾਂ ਕਿਸੇ ਦਾ ਘੱਟ ਵਿਖਾਇਆ ਜਾਊਗਾ। ਗੱਲ ਇੱਥੇ ਆਉਂਦੀ ਹੈ ਵੀ ਇਸ ਲਾਈਵ ਟੈਲੀਕਾਸਟ ਜਿਹੜਾ ਹੋਊਗਾ ਕਿਸ ਚੈਨਲ 'ਤੇ ਹੋਊਗਾ, ਸਾਰੇ ਚੈਨਲਾਂ ਨੂੰ ਖੁਦ ਦਾ ਸੱਦਾ ਹੋਊਗਾ ਤਾਂ ਅਸਲ 'ਚ ਤਾਂ ਇਹ ਚਾਹੀਦਾ ਸਾਰੇ ਚੈਨਲਾਂ ਨੂੰ ਖੁਦ ਜਿਹੜਾ ਹੈ ਸੱਦਾ ਦਿੱਤਾ ਜਾਵੇ, ਕਹਿ ਦੇਣ ਵੀ ਲਾਈਵ ਜਿਹੜਾ ਵੀ ਚੈਨਲ ਆ ਕੇ ਲਾਈਵ ਕਰ ਸਕਦਾ, ਬਕਾਇਦਾ ਕੁਰਸੀਆਂ ਜਿਹੜੇ ਆ ਮੇਜ਼ ਅਲੱਗ ਲੱਗ ਜਾਣ ਅਤੇ ਫਿਰ ਪਤਾ ਚੱਲ ਜੂਗਾ ਹਰੇਕ ਚੈਨਲ ਦਾ ਕੈਮਰਾ ਚੱਲਦਾ ਹੋਊਗਾ ਅਤੇ ਲਾਈਵ ਟੈਲੀਕਾਸਟ ਹੋਊਗਾ, ਫਿਰ ਪਤਾ ਲੱਗੂਗਾ ਕੌਣ ਕਿੰਨੇ ਪਾਣੀ ਵਿੱਚ ਹੈ, ਬਾਕੀ ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ ਸਤਪਾਲ ਥੇਨ ਜੀ, ਜਿਨ੍ਹਾਂ ਨੇ ਅੱਜ ਜੋ ਟਵੀਟੋ ਟਵੀਟ ਹੋਇਆ ਕੰਮ ਉਸ ਮਸਲਿਆਂ 'ਤੇ ਉਸ ਮੁੱਦਿਆਂ 'ਤੇ ਗੱਲਬਾਤ ਕੀਤੀ ਹੈ। ਦੇਖਦੇ ਰਹੋ ਗੁਰੂ ਹਰਿ ਸਾਹਿਬ ਲਾਈਵ, ਧੰਨਵਾਦ। ਖੁੱਲ੍ਹਾ ਚੈਲੇਂਜ ਦਿੱਤਾ ਗਿਆ ਬਹਿਸ ਦੇ ਲਈ, ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ ਆ ਜੋ ਇੱਕ ਮੰਚ 'ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੇਂਜ ਦਿੱਤਾ ਵੀ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ।
प्रताप सिंह बाजवा ने एक गल बड़ी टका के बोली है, कहिंदे जिवें विधानसभा दे विच जिहड़े कैमरे सी कैमरे दा फोकस साडे तों हटा लिया जांदा सी। मान साहब जे वाकई बहस करना चाहुंदे हो तां जिहड़ी इजाजत हैगी है इजाजत सारे चैनलों ने दी जाए, सारे चैनलों पर लाइव प्रसारण हो, सीधा प्रसारण हो। प्रताप सिंह बाजवा ने भी यह ट्वीट करता तो वह कहते मैं 11 सवाल लैके आऊँगा, 12वां सवाल नहीं होगा। ये लगभग जे 11 सवाल हो गए, 5.5 मिनट अद्धे मिनट का सवाल होगा, 5.5 मिनट जोड़ा है हरेक गल का तेन ठोक के जवाब देऊंगा। तेन सिर्फ तो सिर्फ मैं 11 सवाल पूछने, 11 किन्ने 11 सीएम भगवंत मान वालों आज खुला चैलेंज किया गया ट्वीट करके सारिया ही पार्टिया के नुमाइंदियां नूं कहा कि खुला चैलेंज है तुहानूं मेरे नाल बहस करन दा। जो भी डेली की किरकिर है, डेली जो गलबात होंदी है उस मुद्दों पर आप एक दिन रख लें तो आप सारी गलबात नबेड़ ही देने। उस मसले पर गलबात करने साढ़े नाल सीनियर पत्रकार सतपाल थेन जी मौजूद ने, असी उन्होंने गलबात कर लें कि सतपाल जी इस मुद्दे को किवें देखते हैं। हाँ जी भाजी, किवें देखते हो तुसीं इस मसले को? पंजाब के मुख्यमंत्री भगवंत सिंह मान वालों बकायदा अज एक ट्वीट कर दिता गया, तो सारिया पार्टी के प्रधानों खुला चैलेंज दिता गया बहस के लिए। कहते रोजाना की जी किड़ है आ जाओ एक मंच से कट्ठे होकर खुला चैलेंज देता भी चैनलों पर लाइव करके जड़ा है आप गलबात करके। इतों तक मान साहब ने गल कही हैगी है, कहते तुम आदि रिहर्सल करके आयो तो मेरे वालों तैयारी फुल है, यानी कि मूँह जबानी मैं बोलूँगा तैयारी फुल है। ये जो ट्वीट भगवंत सिंह मान वालों किया गया तो फिर कम ट्वीटो ट्वीटी अच्छ फिर चल गया। ट्वीट आउंदा सुखबीर सिंह बादल दा, कहिंदा मान साहब वो दिन तो दूर पए ने, मैं पहला ही तेरे घर आ रहा 10 नूं ते तेरी कोठी आ रहा, कोई तैयारी नहीं है, तुसीं आके खुली बहस कर सकते हो। उस तों बाद पंजाब भाजपा के प्रधान सुनील कुमार जाखड़ वालों शहरी अंदाज दे विच अज ये गल कही गई है, बकायदा उन्होंने भी ट्वीट करके भगवंत सिंह मान नूं खुला चैलेंज दे दिता गया। तो इस तों बाद वारी आ जाती प्रताप सिंह बाजवा की। प्रताप सिंह बाजवा ने एक गल बड़ी टका के बोली है, कहिंदे जिवें विधानसभा दे विच जिहड़े कैमरे सी कैमरे दा फोकस साडे तों हटा लिया जांदा सी। मान साहब जे वाकई बहस करना चाहुंदे हो तां जिहड़ी इजाजत हैगी है इजाजत सारे चैनलों नूं दित्ती जावे, सारे चैनलों पर लाइव प्रसारण होवे ते सीधा प्रसारण होवे। प्रताप सिंह बाजवा ने भी यह ट्वीट करता। उस तों बाद जब ये ट्वीट आउंदा है तां राजा वड़िंग भी आपदे अंदाज विच मान साहब नूं इह गल्लां कहिंदे दिखाई दिंदे आ। पर दूसरे पासे आपां देखदे आं तां समाज सेवी के तौर पर जाने जाते लखा सधाणा ने बकायदा लाइव होकर एक घंटे तो वध दा समा जिहड़ा कहिंदे 11 सवाल जिहड़े मान साहब मैं लैके आऊँगा। गल यह है भी अड़े रहो, ये ना हो फिर किते यू टर्न ना ले लियो। आम आदमी पार्टी तो यू टर्न वाली भी गल जिहड़ी है हमेशा रहिंदी, कहिंदे इत्थों तक उन्होंने कहा, मैं उन्होंने पूरा वीडियो सुनिया, वह कहिंदे तेरे आका जिहड़े हैगे आ केजरीवाल उन्होंने आखे लग के तुसीं आदा जिहड़ा बयान है वह बदल लैंदे हो। तो वह कहिंदे मैं 11 सवाल लैके आऊँगा, 12वां सवाल नहीं होगा। ये लगभग जे 11 सवाल हो गए, 5.5 मिनट अद्धे मिनट का सवाल होगा, 5.5 मिनट जोड़ा है हरेक गल का तेन ठोक के जवाब देऊंगा। दूजिया पार्टियां तो उन्हें तंज भी कसया, अकाली दल के सरदार सुखबीर सिंह बादल नूं बकायदा उन्होंने कहा, कहिंदे वो कुछ होर कह सकते हैं, वो सत्ता विच रहे आ, कांग्रेस का क्या है, भाजपा का क्या है। तो आम आदमी पार्टी सारिया पार्टियां नूं लखा सधाणा ने भी चैलेंज नूं कबूल किया। अज सारिया पार्टियां ने भगवंत सिंह मान दा चैलेंज कबूल कर रहा है। हुण वड्डी गल दा सवाल यह पैदा हो गया, जिहड़ा गोदी मीडिया जिन्हां ने हज़ारां करोड़ां दे इश्तिहार खाधे आ कि वह जिहड़ा बयान किते कट किते नहीं चलाउंदे। हुण चर्चा सोशल मीडिया ते भी चल चुकी है भी जिहड़ा ये प्रसारण होवेगा हरेक चैनल नूं इजाजत दित्ती जावे सीधा प्रसारण करन दी, चाहे वह सोशल मीडिया चैनल हैगे आ, चाहे प्रिंट मीडिया नाल संबंधित ने, चाहे इलैक्ट्रॉनिक मीडिया हैगा, हरेक मीडिया नूं खुला जिहड़ा है वह सद्दा दिता जाए, हरेक आगू नूं खुला बोलन की इजाजत दिती जाए। ये ना होवे कोई पेड प्रोग्राम कर लिया जाए, जिवें दोष लगाए अज लखा सधाणा वल्लों सुखबीर बादल वालों जां प्रताप बाजवा ने गल बकायदा कही है, जिहड़े करोड़ां रुपए का जिहड़ा तुसीं इश्तिहारबाजी करदे हो उन्हां ते भी किरदे दिखाई देणगे। हुण गल ये है मान साहब नूं चैलेंज जिहड़ा दे दिता गया, पहला मान साहब ने चैलेंज दिता है पर उस तों बाद जिहड़ी दूजियां पार्टियां ने उन्होंने चैलेंज कबूल किया। चैलेंज कबूल होने तों बाद
पर जे सियासी मारा की गल कर लवा तो वह कित ना कि इस गल वाले भी ध्यान दे रहे हैं जिहड़ा सवाई वाल का मुद्दा चल रहा सुप्रीम कोर्ट के पंजाब सरकार ने आपका पक्ष मजबूती नाल ही रखा। बिक्रमजीत सिंह मजीठिया ने बकायदा वह कोठी दिखाती जिस कोठी के पंजाब सरकार की कोठी है चंडीगढ़ के जितों हरियाणा के अशोक तंवर ते होर जिहड़े बुलारे ने एस वाई वाल के मुद्दे की कॉन्फ्रेंस भी एस वाई एल मुद्दे की कॉन्फ्रेंस भी उत्थे करके जाते हैं। वो भी आम आदमी पार्टी की जी सरकारी कोठी का जिक्र किया जा रहा पंजाब का पानी जेकर हरियाणा दिता जा रहा तो कॉन्फ्रेंस पंजाब सरकार की कोठी के हो रही तो बहुत वड्डा सवाल पंजाब सरकार ने खड़ा होंदा कि उस मुद्दे को भटकाने की गल तो नहीं की जा रही। ये जड़िया तमाम गल् है ने इस बाद जरा ध्यान है कि लोगों का पासे तो नहीं किया जा रहा जोड़े मुद्दे पंजाब के चल रहे नशे का मुद्दे की गल करके आए थे होर काफ़ी मुद्दे से पंजाब सरकार ने गल्लां बहुत कर दित्तियां पर गल्लां तो बाद जो यूटर्न जरा कितना कि दिखाई देता आम आदमी पार्टी के जेकर वे लीडर की मैं गल करता जेकर कितने बैठे आपके आपस गल् करते तो वह गल् जरूर कहते हैं कहते गल उन्नी करनी चाहिए है जिनी गलते पूरा उतर जाओ गल कह के गलू वापस लेना हूँ देखना यह होगा कि भगवंत सिंह मान ने यह जिहड़ा फैसला सी दूजे प्रधानों का इनू कबूल कर लिया कि हुण बहस होगी होगी तो बड़ा वड्डा मुद्दा पंजाब दे विच चल सकता है आने वाले 2024 दीआं लोक सभा चोणां नूं लैके हरेक पार्टी इस मुद्दे ते बोलने लई तैयार होगी। पर मैं एक गल फिर कहना चाहुंदा जेकर जिवें प्रताप सिंह बाजवा ने कहा जेकर सीधी बहस हुंदी आ ਇਹ ਬੈਸ ਦੀ ਜਿਹੜੀ ਇਜਾਜ਼ਤ ਹੈਗੀ ਆ ਹਰੇਕ ਚੈਨਲ ਨੂੰ ਦਿੱਤੀ ਜਾਵੇ ਹਰੇਕ ਚੈਨਲ 'ਤੇ ਲਾਈਵ ਦਿਖਾਇਆ ਜਾਵੇ ਲਾਈਵ ਸਵਾਲ ਥੱਲੇ ਜਨਤਾ ਵੀ ਬੈਠੀ ਹੋਵੇ ਜਨਤਾ ਦੇ ਵੀ ਸਵਾਲ ਲੈ ਜਾਣ ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਮਜ਼ਾ ਫਿਰ ਆਉਣ ਵਾਲਾ ਗੱਲ ਦਾ ਚੈਲੰਜ ਤਾਂ ਕਬੂਲ ਦੇ ਦਿੱਤਾ ਚੈਲੰਜ ਕਬੂਲ ਵੀ ਹੋ ਗਏ ਕਬੂਲ ਹੋਣ ਤੋਂ ਬਾਅਦ ਹੁਣ ਹਾਲਾਤ ਕੀ ਨੇ ਕਿ ਇਹ ਬਹਿਸ ਹੋਊਗੀ ਹੋਊਗੀ ਤਾਂ ਟਾਈਮ ਕਿਉਂ ਪਾਇਆ ਗਿਆ ਟਾਈਮ ਨਹੀਂ ਪਾਉਣਾ ਚਾਹੀਦਾ ਜੇ ਹੋਣੀ ਚਾਹੀਦਾ ਕਿਸੇ ਦਿਨ ਸੱਦ ਲਓ ਕਿਸੇ ਚੈਨਲ 'ਤੇ ਸੱਦ ਲਓ ਕਿਸੇ ਚੈਨਲ ਸੱਦੋ ਖੁੱਲ੍ਹਾ ਅਖਾੜਾ ਲਾ ਦਿਓ ਜਿਵੇਂ ਪਿੰਡਾਂ ਦੇ ਵਿੱਚ ਖੁੱਲ੍ਹੇ ਅਖਾੜੇ ਮੇਲਿਆਂ 'ਤੇ ਲੱਗਦੇ ਆ ਲੋਕ ਵੀ ਬੈਠੇ ਹੋਣ ਸਾਰੇ ਚੈਨਲ ਸਿੱਧਾ ਪ੍ਰਸਾਰਣ ਕਰਨ ਅਤੇ ਉੱਥੇ ਲਾਈਵ ਚੱਲੇ ਉਹ ਲਾਈਵ ਟੈਲੀਕਾਸਟ ਹੋਵੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲੇ 18-19 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕੀ ਆ। ਇੱਥੇ ਸਭ ਕਿਹੜੇ ਕਿਹੜੇ ਮਸਲੇ ਉੱਠ ਸਕਦੇ ਆ ਇਸ ਮੀਟਿੰਗ ਦੇ ਵਿੱਚ ਜਾਂ ਇਸ ਮੁੱਦਿਆਂ 'ਤੇ? ਦੇਖੋ ਮਾਨ ਸਰਕਾਰ 'ਤੇ ਮਸਲੇ ਉੱਠ ਸਕਦੇ ਆ ਜਿਵੇਂ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹਿ ਦਿੱਤੀ ਸੀ ਬਕਾਇਦਾ ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ 4 ਮਹੀਨੇ 'ਚ ਚੱਕ ਦਿਆਂਗੇ ਨਸ਼ਾ ਖਤਮ ਹੋ ਗਿਆ। ਵੱਡਾ ਮੁੱਦਾ ਹੈ ਐਸ ਵਾਈ ਐਲ ਦਾ ਮੁੱਦਾ ਜਿਹੜਾ ਹੁਣ ਵੱਡਾ ਮੁੱਦਾ ਬਣ ਚੁੱਕਿਆ ਕਿਉਂਕਿ ਇਲੈਕਸ਼ਨ ਲੋਕ ਸਭਾ ਆ ਰਹੀ ਅਤੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਆਪਦੀ ਸਰਕਾਰ ਲਿਆਉਣ ਦੇ ਲਈ ਮੈਂ ਇਹ ਦੱਸ ਦਿਆਂ ਕਈ ਮੰਤਰੀਆਂ ਦੀਆਂ ਡਿਊਟੀਆਂ ਲੱਗ ਗਈਆਂ ਲੋਕ ਸਭਾ ਅਬਜ਼ਰਵਰ ਜਿਹੜੇ ਆ ਉਹ ਲਗਾ ਦਿੱਤੇ ਗਏ ਆ ਬਕਾਇਦਾ ਹਰਿਆਣੇ ਦੇ ਵਿੱਚ। ਹਰਿਆਣੇ ਨੂੰ ਹੁਣ ਕਿਹੜਾ ਆਮ ਆਦਮੀ ਪਾਰਟੀ ਦਾ ਪੱਖ ਹੈ ਹਰਿਆਣੇ ਵੱਲ ਜਾ ਰਿਹਾ ਵੱਡਾ ਮੁੱਦਾ ਇਹ ਉੱਠ ਸਕਦਾ ਭਗਵੰਤ ਸਿੰਘ ਮਾਨ ਦਾ ਸਰਕਾਰੀ ਜਹਾਜ਼ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਿੱਥੇ ਜਾਂਦਾ ਇਹ ਸਵਾਲ ਵਿੱਚ ਆ ਸਕਦੇ। ਉਸ ਤੋਂ ਇਲਾਵਾ ਮਾਨ ਸਰਕਾਰ ਨੂੰ ਚਿੱਟੇ 'ਤੇ ਘੇਰਿਆ ਜਾ ਸਕਦਾ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਖੇਡਿਆ ਜਾ ਸਕਦਾ ਕਣਕ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ ਕਿਸਾਨ ਜਥੇਬੰਦੀਆਂ ਨੇ ਦੀ ਵੀ ਮੰਗ ਕੀਤੀ ਜਾ ਰਹੀ ਵੀ ਕਿਸਾਨ ਜਥੇਬੰਦੀਆਂ ਵੀ ਵੇਚਣ ਕਿਸਾਨ ਜਥੇਬੰਦੀਆਂ ਹੋਣਗੇ ਬੁਲਾਰੇ ਕਿਸਾਨ ਜਥੇਬੰਦੀਆਂ ਦੇ ਅੰਕੜੇ ਬੋਲਣਗੇ ਤੱਥ ਬੋਲਣਗੇ ਸਾਰੇ ਲੋਕ ਆਪਦੇ ਤੱਥ ਲੈ ਕੇ ਜਾਣਗੇ। ਵੱਡਾ ਮੁੱਦਾ ਆਮ ਆਦਮੀ ਪਾਰਟੀ 'ਤੇ ਇਹ ਵੀ ਖੜ੍ਹਾ ਹੋ ਸਕਦਾ ਹੈ ਜਿਹੜੇ ਇਹਨਾਂ ਦੇ ਮੰਤਰੀ ਭ੍ਰਿਸ਼ਟਾਚਾਰ ਦੀ ਕਿਤੇ ਨਾ ਕਿਤੇ ਜਿਹੜੀ ਬੋਹ ਆਈ ਸੀ ਉਹਨਾਂ ਦੇ ਉਹ ਮੁੱਦਾ ਵੀ ਉਠਾਉਣਗੇ ਵਿਰੋਧੀ ਹਰੇਕ ਮੁੱਦਾ ਉਠਾਉਣਗੇ ਉਹਨਾਂ ਦਾ ਲਿਆਜ਼ੇ ਕਿਸ ਲਿਆਚੇ ਦੇ ਜਬ ਸੀਐਮ ਮਾਨ ਕਿਵੇਂ ਬਿਆਨ ਦਿੰਦੇ ਉਹਨਾਂ ਤਾਂ ਇਹ ਕਹਿਤਾ ਮੈਨੂੰ ਤਿਆਰੀ ਕਰਨ ਦੀ ਲੋੜ ਨਹੀਂ ਆ ਇਹ ਗੱਲ ਮੰਨ ਲੈਂਦੇ ਹਾਂ ਪਰ ਜਦੋਂ ਜ਼ਿਆਦਾ ਚੈਨਲਾਂ 'ਤੇ ਲਾਈਵ ਹੋਊਗਾ ਤਾਂ ਫਿਰ ਇਹ ਨਹੀਂ ਹੋਊਗਾ ਕਿਸੇ ਦਾ ਪੱਖ ਵੱਧ ਵਿਖਾਇਆ ਜਾਊਗਾ ਜਾਂ ਕਿਸੇ ਦਾ ਘੱਟ ਵਿਖਾਇਆ ਜਾਊਗਾ। ਗੱਲ ਇੱਥੇ ਆਉਂਦੀ ਹੈ ਵੀ ਇਸ ਲਾਈਵ ਟੈਲੀਕਾਸਟ ਜਿਹੜਾ ਹੋਊਗਾ ਕਿਸ ਚੈਨਲ 'ਤੇ ਹੋਊਗਾ ਸਾਰੇ ਚੈਨਲਾਂ ਨੂੰ ਖੁਦ ਦਾ ਸੱਦਾ ਹੋਊਗਾ ਤਾਂ ਅਸਲ 'ਚ ਤਾਂ ਇਹ ਚਾਹੀਦਾ ਸਾਰੇ ਚੈਨਲਾਂ ਨੂੰ ਖੁਦ ਜਿਹੜਾ ਹੈ ਸੱਦਾ ਦਿੱਤਾ ਜਾਵੇ ਕਹਿ ਦੇਣ ਵੀ ਲਾਈਵ ਜਿਹੜਾ ਵੀ ਚੈਨਲ ਆ ਕੇ ਲਾਈਵ ਕਰ ਸਕਦਾ ਬਕਾਇਦਾ ਕੁਰਸੀਆਂ ਜਿਹੜੇ ਆ ਮੇਜ਼ ਅਲੱਗ ਲੱਗ ਜਾਣ ਅਤੇ ਫਿਰ ਪਤਾ ਚੱਲ ਜੂਗਾ ਹਰੇਕ ਚੈਨਲ ਦਾ ਕੈਮਰਾ ਚੱਲਦਾ ਹੋਊਗਾ ਅਤੇ ਲਾਈਵ ਟੈਲੀਕਾਸਟ ਹੋਊਗਾ ਫਿਰ ਪਤਾ ਲੱਗੂਗਾ ਕੌਣ ਕਿੰਨੇ ਪਾਣੀ ਵਿੱਚ ਹੈ ਬਾਕੀ ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ ਸਤਪਾਲ ਥੇਨ ਜੀ ਜਿਨ੍ਹਾਂ ਨੇ ਅੱਜ ਜੋ ਟਵੀਟੋ ਟਵੀਟ ਹੋਇਆ ਕੰਮ ਉਸ ਮਸਲਿਆਂ 'ਤੇ ਉਸ ਮੁੱਦਿਆਂ 'ਤੇ ਗੱਲਬਾਤ ਕੀਤੀ ਹੈ ਦੇਖਦੇ ਰਹੋ ਗੁਰੂ ਹਰਿ ਸਾਹਿਬ ਲਾਈਵ ਧੰਨਵਾਦ। ਖੁੱਲ੍ਹਾ ਚੈਲੰਜ ਦਿੱਤਾ ਗਿਆ ਬੈਸ ਦੇ ਲਈ ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ ਆ ਜਾਓ ਇੱਕ ਮੰਚ 'ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੰਜ ਦੇਤਾ ਵੀ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ ਜਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਿਕਾ ਕੇ ਬੋਲੀ ਹੈ ਕਹਿੰਦੇ ਜਿਵੇਂ
विधानसभा दे विच जिहड़े कैमरे सी कैमरे दा फोकस साडे तों हटा लिया जांदा सी। मान साहब जे वाकई बहस करना चाहुंदे हो तां जिहड़ी इजाजत हैगी है इजाजत सारे चैनलों नूं दित्ती जावे, सारे चैनलों ते लाइव प्रसारण होवे ते सीधा प्रसारण होवे। प्रताप सिंह बाजवा ने भी यह ट्वीट करता ते ओह कहिंदे मैं 11 सवाल लैके आऊंगा, 12वां सवाल नहीं होगा। ये लगभग जिहड़े 11 सवाल होणगे 5.5 मिनट, अद्धे मिनट का सवाल होगा, 5.5 मिनट जिहड़ा है हरेक गल का तैनूं ठोक के जवाब देऊंगा। तैनूं सिर्फ ते सिर्फ मैं 11 सवाल पुछणे आ, 11 किन्ने 11 सवाल पुछणे आ, 12वां सवाल नहीं पुछदा। गोदी मीडिया जिन्हां ने हजारां करोड़ां दे इश्तिहार खाधे आ, की ओह जिहड़ा बयान कितें कट कितें नहीं चलाउंदे? सीएम भगवंत मान वालों अज खुला चैलेंज किया गया ट्वीट करके, सारिया ही पार्टियां के नुमाइंदियां नूं कह के खुला चैलेंज है तुहानूं मेरे नाल बहस करन दा। जो भी डेली की किरकिर है, डेली जो गलबात हुंदी है, उस मुद्दियां ते आपां एक दिन रख लैंदे आ ते आपां वो सारी गलबात नबेड़ ही दिंदे आ। उस मसले ते गलबात करन नूं साडे नाल सीनियर पत्रकार सतपाल थेन जी मौजूद ने, असीं उहनां नाल गलबात कर लैंदे आ कि सतपाल जी इस मुद्दे नूं किवें देखदे ने। हांजी भाजी, किवें देखदे हो तुसीं इस मसले नूं? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਕਾਇਦਾ ਅੱਜ ਇੱਕ ਟਵੀਟ ਕਰ ਦਿੱਤਾ ਗਿਆ ਅਤੇ ਸਾਰੀਆਂ ਪਾਰਟੀ ਦੇ ਪ੍ਰਧਾਨਾਂ ਨੂੰ ਖੁੱਲ੍ਹਾ ਚੈਲੰਜ ਦਿੱਤਾ ਗਿਆ ਬਹਿਸ ਦੇ ਲਈ। ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ, ਆ ਜਾਓ ਇੱਕ ਮੰਚ 'ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੰਜ ਦੇਤਾ, ਵੀ ਚੈਨਲਾਂ 'ਤੇ ਲਾਈਵ ਕਰਕੇ ਜਿਹੜਾ ਹੈ ਆਪਾਂ ਗੱਲਬਾਤ ਕਰਕੇ। ਇੱਥੋਂ ਤੱਕ ਮਾਨ ਸਾਹਿਬ ਨੇ ਇਹ ਗੱਲ ਕਹੀ ਹੈਗੀ ਹੈ, ਕਹਿੰਦੇ ਤੁਸੀਂ ਆਪਦੀ ਰਿਹਰਸਲ ਕਰਕੇ ਆਇਓ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ, ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਟਵੀਟ ਆਉਂਦਾ ਸੁਖਬੀਰ ਸਿੰਘ ਬਾਦਲ ਦਾ, ਕਹਿੰਦਾ ਮਾਨ ਸਾਹਿਬ ਉਹ ਦਿਨ ਤਾਂ ਦੂਰ ਪਏ ਨੇ, ਮੈਂ ਪਹਿਲਾਂ ਹੀ ਤੇਰੇ ਘਰ ਆ ਰਿਹਾ 10 ਨੂੰ ਅਤੇ ਤੇਰੀ ਕੋਠੀ ਆ ਰਿਹਾ, ਕੋਈ ਤਿਆਰੀ ਨਹੀਂ ਹੈ, ਤੁਸੀਂ ਆ ਕੇ ਖੁੱਲ੍ਹੀ ਬਹਿਸ ਕਰ ਸਕਦੇ ਹੋ। ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੱਲੋਂ ਸ਼ਹਿਰੀ ਅੰਦਾਜ਼ ਦੇ ਵਿੱਚ ਅੱਜ ਇਹ ਗੱਲ ਕਹੀ ਗਈ ਹੈ। ਬਕਾਇਦਾ ਉਹਨਾਂ ਨੇ ਵੀ ਟਵੀਟ ਕਰਕੇ ਭਗਵੰਤ ਸਿੰਘ ਮਾਨ ਨੂੰ ਖੁੱਲ੍ਹਾ ਚੈਲੰਜ ਦੇ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਵਾਰੀ ਆ ਜਾਂਦੀ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਕਾ ਕੇ ਬੋਲੀ ਹੈ, ਕਹਿੰਦੇ ਜਿਵੇਂ ਵਿਧਾਨ ਸਭਾ ਦੇ ਵਿੱਚ ਜਿਹੜੇ ਕੈਮਰੇ ਸੀ ਕੈਮਰੇ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਈ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ। ਉਸ ਤੋਂ ਬਾਅਦ ਜਦ ਇਹ ਟਵੀਟ ਆਉਂਦਾ ਹੈ ਤਾਂ ਰਾਜਾ ਵੜਿੰਗ ਵੀ ਆਪਣੇ ਅੰਦਾਜ਼ ਵਿੱਚ ਮਾਨ ਸਾਹਿਬ ਨੂੰ ਇਹ ਗੱਲਾਂ ਕਹਿੰਦੇ ਦਿਖਾਈ ਦਿੰਦੇ ਆ, ਪਰ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਤਾਂ ਸਮਾਜ ਸੇਵੀ ਦੇ ਤੌਰ 'ਤੇ ਜਾਣੇ ਜਾਂਦੇ ਲੱਖਾਂ ਸਧਾਣਾ ਨੇ ਬਕਾਇਦਾ ਲਾਈਵ ਹੋ ਕੇ ਇੱਕ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਕਹਿੰਦੇ 11 ਸਵਾਲ ਜਿਹੜੇ ਮਾਨ ਸਾਹਿਬ ਮੈਂ ਲੈ ਕੇ ਆਊਂਗਾ। ਗੱਲ ਇਹ ਆ ਵੀ ਅੜੇ ਰਹੋ, ਇਹ ਨਾ ਹੋਵੇ ਫਿਰ ਕਿਤੇ ਯੂ ਟਰਨ ਲੈ ਲਿਓ। ਆਮ ਆਦਮੀ ਪਾਰਟੀ 'ਤੇ ਯੂ ਟਰਨ ਵਾਲੀ ਵੀ ਗੱਲ ਜਿਹੜੀ ਆ ਹਮੇਸ਼ਾ ਰਹਿੰਦੀ। ਕਹਿੰਦੇ ਇੱਥੋਂ ਤੱਕ ਉਹਨਾਂ ਨੇ ਕਿਹਾ, ਮੈਂ ਉਹਨਾਂ ਦਾ ਪੂਰਾ ਵੀਡੀਓ ਸੁਣਿਆ, ਉਹ ਕਹਿੰਦੇ ਤੇਰੇ ਆਕਾ ਜਿਹੜੇ ਹੈਗੇ ਆ ਕੇਜਰੀਵਾਲ, ਉਹਨਾਂ ਦੇ ਆਖੇ ਲੱਗ ਕੇ ਤੁਸੀਂ ਆਪਦਾ ਜਿਹੜਾ ਬਿਆਨ ਹੈ ਉਹ ਬਦਲ ਲੈਂਦੇ ਹੋ। ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ 5.5 ਮਿੰਟ, ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਦੂਜੀਆਂ ਪਾਰਟੀਆਂ 'ਤੇ ਉਹਨੇ ਤੰਜ ਵੀ ਕਸਿਆ, ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਕਾਇਦਾ ਉਹਨਾਂ ਨੇ ਕਿਹਾ, ਕਹਿੰਦੇ ਉਹ ਕੁਛ ਹੋਰ ਕਹਿ ਸਕਦੇ ਆ, ਉਹ ਸੱਤਾ ਵਿੱਚ ਰਹੇ ਆ, ਕਾਂਗਰਸ ਦਾ ਕਿਹਾ, ਭਾਜਪਾ ਦਾ ਕਿਹਾ ਅਤੇ ਆਮ ਆਦਮੀ ਪਾਰਟੀ ਸਾਰੀਆਂ ਪਾਰਟੀਆਂ ਨੂੰ ਲੱਖਾਂ ਸਧਾਣਾ ਨੇ ਵੀ ਚੈਲੰਜ ਨੂੰ ਕਬੂਲ ਕੀਤਾ। ਅੱਜ ਸਾਰੀਆਂ ਪਾਰਟੀਆਂ ਨੇ ਭਗਵੰਤ ਸਿੰਘ ਮਾਨ ਦਾ ਉਹ ਚੈਲੰਜ ਕਬੂਲ ਕਰ ਰਿਹਾ। ਹੁਣ ਵੱਡੀ ਗੱਲ ਦਾ ਸਵਾਲ ਇਹ ਪੈਦਾ ਹੋ ਗਿਆ, ਜਿਹੜਾ ਗੋਦੀ ਮੀਡੀਆ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਖਾਧੇ ਆ, ਕੀ ਉਹ ਜਿਹੜਾ ਬਿਆਨ ਕਿਤੇ ਕੱਟ ਕਿਤੇ ਨਹੀਂ ਚਲਾਉਂਦੇ? ਹੁਣ ਚਰਚਾ ਸੋਸ਼ਲ ਮੀਡੀਆ 'ਤੇ ਇਹ ਵੀ ਚੱਲ ਚੁੱਕੀ ਹੈ ਵੀ ਜਿਹੜਾ ਇਹ ਪ੍ਰਸਾਰਣ ਹੋਵੇਗਾ ਹਰੇਕ ਚੈਨਲ ਨੂੰ ਇਜਾਜ਼ਤ ਦਿੱਤੀ ਜਾਵੇ ਸਿੱਧਾ ਪ੍ਰਸਾਰਣ ਕਰਨ ਦੀ, ਚਾਹੇ ਉਹ ਸੋਸ਼ਲ ਮੀਡੀਆ ਚੈਨਲ ਹੈਗੇ ਆ, ਚਾਹੇ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਨੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈਗਾ, ਹਰੇਕ ਮੀਡੀਆ ਨੂੰ ਖੁੱਲ੍ਹਾ ਜਿਹੜਾ ਉਹ ਸੱਦਾ ਦਿੱਤਾ ਜਾਵੇ, ਹਰੇਕ ਆਗੂ ਨੂੰ ਖੁੱਲ੍ਹਾ ਬੋਲਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਨਾ ਹੋਵੇ ਕੋਈ ਪੇਡ ਪ੍ਰੋਗਰਾਮ ਕਰ ਲਿਆ ਜਾਵੇ, ਜਿਵੇਂ ਦੋਸ਼ ਲਗਾਏ ਅੱਜ ਲੱਖਾਂ ਸਧਾਣਾ ਵੱਲੋਂ ਸੁਖਬੀਰ ਬਾਦਲ ਵੱਲੋਂ ਜਾਂ ਪ੍ਰਤਾਪ ਬਾਜਵਾ ਨੇ ਗੱਲ ਬਕਾਇਦਾ ਕਹੀ ਹੈ, ਜਿਹੜੇ ਕਰੋੜਾਂ ਰੁਪਏ ਦਾ ਜਿਹੜਾ ਤੁਸੀਂ ਇਸ਼ਤਿਹਾਰਬਾਜ਼ੀ ਕਰਦੇ ਹੋ ਉਹਨਾਂ 'ਤੇ ਵੀ ਘਿਰਦੇ ਦਿਖਾਈ ਦੇਣਗੇ। ਹੁਣ ਗੱਲ ਇਹ ਹੈ ਮਾਨ ਸਾਹਿਬ ਨੂੰ ਚੈਲੰਜ ਜਿਹੜਾ ਦੇ ਦਿੱਤਾ ਗਿਆ, ਪਹਿਲਾਂ ਮਾਨ ਸਾਹਿਬ ਨੇ ਚੈਲੰਜ ਦਿੱਤਾ ਹੈ, ਪਰ ਉਸ ਤੋਂ ਬਾਅਦ ਜਿਹੜੀ ਦੂਜੀਆਂ ਪਾਰਟੀਆਂ ਨੇ ਉਹਨਾਂ ਨੇ ਚੈਲੰਜ ਕਬੂਲ ਕੀਤਾ। ਚੈਲੰਜ ਕਬੂਲ ਹੋਣ ਤੋਂ ਬਾਅਦ
पर जे सियासी माहरां दी गल कर लवां तां उह किते ना किते इस गल वाले भी ध्यान दे रहे ने। जिहड़ा इस सवाई वाल दा मुद्दा चल रहा सुप्रीम कोर्ट दे विच, पंजाब सरकार ने आपदा पक्ष मजबूती नाल नहीं रख्या। बिक्रमजीत सिंह मजीठिया ने बकायदा वह कोठी दिखाती, जिस कोठी दे विचों पंजाब सरकार की कोठी है चंडीगढ़ दे विचों, जिथों हरियाणा के अशोक तंवर ते होर जिहड़े बुलारे ने एस वाई एल दे मुद्दे की कॉन्फ्रेंस भी, एस वाई एल मुद्दे की कॉन्फ्रेंस भी उत्थे करके जांदे आ। वह भी आम आदमी पार्टी की जिहड़ी सरकारी कोठी का जिक्र किया जा रहा। पंजाब का पानी जेकर हरियाणा नूं दिता जा रहा तो कॉन्फ्रेंस पंजाब सरकार की कोठी दे विच हो रही, तो बहुत वड्डा सवाल पंजाब सरकार ने खड़ा हुंदा है। किते उस मुद्दे नूं भटकाउण की गल तो नहीं की जा रही। ये जिहड़ियां तमाम गल्लां हैगियां ने, इस तों बाद जिहड़ा ध्यान है कि लोगों का पासे तो नहीं किया जा रहा। जिहड़े मुद्दे पंजाब दे चल रहे, नशे का मुद्दे की गल करके आए सी, होर काफ़ी मुद्दे सी, पंजाब सरकार ने गल्लां बहुत कर दित्तियां, पर गल्लां तों बाद जिहड़ा यूटर्न जिहड़ा कितना कि दिखाई देता आम आदमी पार्टी दे। जेकर वड्डे लीडरां दी मैं गल करदा, जेकर वो कितने बैठे आपदे आपसे जे गल्लां करदे आ ते वो गल्लां जरूर कहदे आ, कहिंदे गल उन्नी करनी चाहीदी है जिन्नी गल ते पूरा उतर जाओ, गल कह के गल नूं वापस लैणा। हुण देखना यह होगा कि भगवंत सिंह मान ने यह जिहड़ा फैसला सी दूजे प्रधानां दा इहनूं कबूल कर लिया कि हुण बहस होगी। होगी तो बड़ा वड्डा मुद्दा पंजाब दे विच चल सकदा है आने वाले 2024 दीआं लोक सभा चोणां नूं लैके। हरेक पार्टी इस मुद्दे ते बोलने लिए तैयार होगी। पर मैं एक गल फिर कहना चाहुंदा, जेकर जिवें प्रताप सिंह बाजवा ने कहा, जेकर सीधी बहस हुंदी आ, ये बहस की जिहड़ी इजाजत हैगी आ हरेक चैनल नूं दित्ती जावे, हरेक चैनल ते लाइव दिखाया जावे, लाइव सवाल थल्ले जनता भी बैठी होवे, जनता दे भी सवाल लै जाण, चाहे किसी पार्टी नाल संबंधित है, मज़ा फिर आने वाला गल दा। चैलेंज तो कबूल दे दिता, चैलेंज कबूल भी हो गए। कबूल होने तो बाद हुण हालात की ने कि ये बहस होगी, होगी तो टाइम क्यों पाया गया? टाइम नहीं पाना चाहिए, जे होनी चाहिए किसी दिन सद लो, किसी चैनल से सद लो, किसी चैनल सदो, खुला खड़ा ला दो, जिवें पिंडां दे विच खुले खड़े मेलियां ते लगदे आ, लोग भी बैठे होण, सारे चैनल सीधा प्रसारण करन ते उत्थे लाइव चले, वह लाइव टैलीकास्ट होवे, पंजाब दे लोकां नूं भी पता चले 18-19 महीनियां दे विच पंजाब सरकार दी कारगुजारी की है। इत्थे सब कहड़े कहड़े मसले उठ सकते हैं इस मीटिंग दे विच जां इस मुद्दियां ते? देखो मान सरकार ते मसले उठ सकते आ, जिवें कांग्रेस वेले कैप्टन अमरिंदर सिंह ने गल कह दित्ती सी, बकायदा कैप्टन साहब ने कहा सी मैं नशा खत्म कर दूंगा। इसे तरह अरविंद केजरीवाल ते भगवंत सिंह मान ने भी कहा सी 4 महीने च चक देंगे नशा। नशा खत्म हो गया, वड्डा मुद्दा है एस वाई एल का मुद्दा जिहड़ा है हुण वड्डा मुद्दा बन चुका, क्योंकि इलैक्शन लोक सभा आ रही ते हरियाणा दे विच आम आदमी पार्टी आपकी सरकार लियाउण दे लई, मैं दस दिया कई मंत्रियों दी ड्यूटियां लग गईयां, लोक सभा ऑब्जर्वर जिहड़े आ उह लगा दिते गए आ बकायदा हरियाणे दे विच। हरियाणे नूं हुण किहड़ा आम आदमी पार्टी दा पक्ष है हरियाणे वल जा रहा, वड्डा मुद्दा इह उठ सकदा है भगवंत सिंह मान दा सरकारी जहाज़ अरविंद केजरीवाल नूं लै लै के कित्थे जांदा है, इह सवाल विच आ सकदे। उस तों इलावा मान सरकार नूं चिट्टे ते घेरिया जा सकदा, किसानां दा जिहड़ा नुकसान होया हड़ां दे मुआवजे नूं लै के खेड़िया जा सकदा, कणक का मुआवजा जिहड़ा उह नहीं दिता। किसान जथेबंदियां ने दी भी मंग की जा रही भी किसान जथेबंदियां भी वेचण, किसान जथेबंदियां होणगे बुलारे, किसान जथेबंदियां दे अंकड़े बोलणगे, तथ बोलणगे, सारे लोग आपदे आपदे तथ लै के जाणगे। वड्डा मुद्दा आम आदमी पार्टी दे भी खड़ा हो सकदा है, जिहड़े इन्हां दे मंत्री भ्रिष्टाचार की कितने ना कि जी बो आई सी उन्हां दे, वह मुद्दा भी उठाणगे, विरोधी विरोधी हरेक मुद्दा उठाणगे। उन्हां दा लियाजे किस लियाजे दे, जब सीएम मान किवें बयान दिंदे, उन्हां ते कहता मैनू तैयारी करन दी लोड़ नहीं आ, ये गल मान लेंदे आ, पर जो ज़्यादा चैनलों पर लाइव होगा तो फिर यह नहीं होगा किसी का पक्ष वध विखाया जाऊगा जां किसी का घट विखाया जाऊगा। गल इत्थे आउंदी है भी इस लाइव टैलीकास्ट जिहड़ा होगा किस चैनल पर होगा, सारे चैनल खुद का सदा होगा, तो असल च तां ये चाहिए सारे चैनलों खुद जिहड़ा सदा दिता जाए, कह देना भी लाइव जिहड़ा भी चैनल आकर लाइव कर सकता है, बकायदा कुर्सियां जिहड़े आ मेज़ अलग लग जाण ते फिर पता चल जूगा, हरेक चैनल का कैमरा चलता होगा तो लाइव टैलीकास्ट होगा, फिर पता लगेगा कौन किन्ने पानी विच है, बाकी आने वाला समा दसेगा। ये साडे नाल जुड़े हुए सीनियर पत्रकार सतपाल थेन जी, जिन्हां ने अज जो ट्वीटो ट्वीट होया काम उस मसलियां ते उस मुद्दियां ते गलबात की है, देखते रहो गुरु हर साहिब लाइव, धन्यवाद। खुला चैलेंज दिता गया बहस के लिए, कहते रोजाना की जी किड़ है आ जाओ एक मंच से कट्ठे होके, खुला चैलेंज देता भी ते मेरे वालों तैयारी फुल है, यानी कि मूँह जबानी मैं बोलूँगा तैयारी फुल है। ये जो ट्वीट भगवंत सिंह मान वालों किया गया तो फिर कम ट्वीटो ट्वीटी अच फिर चल गया। प्रताप सिंह बाजवा ने एक गल बड़ी टका के बोली है, कहते जिमें
ਵਿਧਾਨਸਭਾ ਦੇ ਵਿੱਚ ਜਿਹੜੇ ਕੈਮਰੇ ਸੀ, ਕੈਮਰਿਆਂ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਈ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ, 5.5 ਮਿੰਟ, ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹੈ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਤੈਨੂੰ ਸਿਰਫ ਤੇ ਸਿਰਫ ਮੈਂ 11 ਸਵਾਲ ਪੁੱਛਣੇ। 11 ਕਿੰਨੇ? 11 ਸਵਾਲ ਪੁੱਛਣੇ ਆ, 12ਵਾਂ ਸਵਾਲ ਨਹੀਂ ਪੁੱਛਦਾ। ਗੋਦੀ ਮੀਡੀਆ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਖਾਦੇ ਆ, ਕੀ ਉਹ ਜਿਹੜਾ ਬਿਆਨ ਕਿਤੇ ਕੱਟ ਕੇ ਤਾਂ ਨਹੀਂ ਚਲਾਉਂਦੇ? ਸੀਐਮ ਭਗਵੰਤ ਮਾਨ ਵੱਲੋਂ ਅੱਜ ਖੁੱਲ੍ਹਾ ਚੈਲੰਜ ਕੀਤਾ ਗਿਆ ਟਵੀਟ ਕਰਕੇ, ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਕਿਹਾ ਕਿ ਖੁੱਲ੍ਹਾ ਚੈਲੰਜ ਹੈ ਤੁਹਾਨੂੰ ਮੇਰੇ ਨਾਲ ਬਹਿਸ ਕਰਨ ਦਾ। ਜੋ ਵੀ ਡੇਲੀ ਦੀ ਕਿਰਕਿਰ ਹੈ, ਡੇਲੀ ਜੋ ਗੱਲਬਾਤ ਹੁੰਦੀ ਹੈ, ਉਸ ਮੁੱਦਿਆਂ 'ਤੇ ਆਪਾਂ ਇੱਕ ਦਿਨ ਰੱਖ ਲੈਂਦੇ ਹਾਂ ਅਤੇ ਆਪਾਂ ਉਹ ਸਾਰੀ ਗੱਲਬਾਤ ਨਿਬੇੜ ਹੀ ਦਿੰਦੇ ਹਾਂ। ਉਸ ਮਸਲੇ 'ਤੇ ਗੱਲਬਾਤ ਕਰਨ ਨੂੰ ਸਾਡੇ ਨਾਲ ਸੀਨੀਅਰ ਪੱਤਰਕਾਰ ਸਤਪਾਲ ਥਿੰਨ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਸਤਪਾਲ ਜੀ ਇਸ ਮੁੱਦੇ ਨੂੰ ਕਿਵੇਂ ਦੇਖਦੇ ਨੇ। ਹਾਂਜੀ ਭਾਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਕਾਇਦਾ ਅੱਜ ਇੱਕ ਟਵੀਟ ਕਰ ਦਿੱਤਾ ਗਿਆ ਅਤੇ ਸਾਰੀਆਂ ਪਾਰਟੀ ਦੇ ਪ੍ਰਧਾਨਾਂ ਨੂੰ ਖੁੱਲ੍ਹਾ ਚੈਲੰਜ ਦਿੱਤਾ ਗਿਆ ਬਹਿਸ ਦੇ ਲਈ। ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ, ਆ ਜਾਓ ਇੱਕ ਮੰਚ 'ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੰਜ ਦੇਤਾ, ਵੀ ਚੈਨਲਾਂ 'ਤੇ ਲਾਈਵ ਕਰਕੇ ਜਿਹੜਾ ਹੈ ਆਪਾਂ ਗੱਲਬਾਤ ਕਰਕੇ। ਇੱਥੋਂ ਤੱਕ ਮਾਨ ਸਾਹਿਬ ਨੇ ਇਹ ਗੱਲ ਕਹੀ ਹੈਗੀ ਹੈ, ਕਹਿੰਦੇ ਤੁਸੀਂ ਆਪਦੀ ਰਿਹਰਸਲ ਕਰਕੇ ਆਇਓ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ, ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਟਵੀਟ ਆਉਂਦਾ ਸੁਖਬੀਰ ਸਿੰਘ ਬਾਦਲ ਦਾ, ਕਹਿੰਦਾ ਮਾਨ ਸਾਹਿਬ ਉਹ ਦਿਨ ਤਾਂ ਦੂਰ ਪਏ ਨੇ, ਮੈਂ ਪਹਿਲਾਂ ਹੀ ਤੇਰੇ ਘਰ ਆ ਰਿਹਾ 10 ਨੂੰ ਅਤੇ ਤੇਰੀ ਕੋਠੀ ਆ ਰਿਹਾ, ਕੋਈ ਤਿਆਰੀ ਨਹੀਂ ਹੈ, ਤੁਸੀਂ ਆ ਕੇ ਖੁੱਲ੍ਹੀ ਬਹਿਸ ਕਰ ਸਕਦੇ ਹੋ। ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੱਲੋਂ ਸ਼ਹਿਰੀ ਅੰਦਾਜ਼ ਦੇ ਵਿੱਚ ਅੱਜ ਇਹ ਗੱਲ ਕਹੀ ਗਈ ਹੈ। ਬਕਾਇਦਾ ਉਹਨਾਂ ਨੇ ਵੀ ਟਵੀਟ ਕਰਕੇ ਭਗਵੰਤ ਸਿੰਘ ਮਾਨ ਨੂੰ ਖੁੱਲ੍ਹਾ ਚੈਲੰਜ ਦੇ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਵਾਰੀ ਆ ਜਾਂਦੀ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਕਾ ਕੇ ਬੋਲੀ ਹੈ, ਕਹਿੰਦੇ ਜਿਵੇਂ ਵਿਧਾਨ ਸਭਾ ਦੇ ਵਿੱਚ ਜਿਹੜੇ ਕੈਮਰੇ ਸੀ, ਕੈਮਰਿਆਂ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਈ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ। ਉਸ ਤੋਂ ਬਾਅਦ ਜਦ ਇਹ ਟਵੀਟ ਆਉਂਦਾ ਹੈ ਤਾਂ ਰਾਜਾ ਵੜਿੰਗ ਵੀ ਆਪਦੇ ਅੰਦਾਜ਼ ਵਿੱਚ ਮਾਨ ਸਾਹਿਬ ਨੂੰ ਇਹ ਗੱਲਾਂ ਕਹਿੰਦੇ ਦਿਖਾਈ ਦਿੰਦੇ ਆ। ਪਰ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਤਾਂ ਸਮਾਜ ਸੇਵੀ ਦੇ ਤੌਰ 'ਤੇ ਜਾਣੇ ਜਾਂਦੇ ਲੱਖਾ ਸਧਾਣਾ ਨੇ ਬਕਾਇਦਾ ਲਾਈਵ ਹੋ ਕੇ ਇੱਕ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਕਹਿੰਦੇ 11 ਸਵਾਲ ਜਿਹੜੇ ਮਾਨ ਸਾਹਿਬ ਮੈਂ ਲੈ ਕੇ ਆਊਂਗਾ। ਗੱਲ ਇਹ ਆ ਵੀ ਅੜੇ ਰਹੋ, ਇਹ ਨਾ ਹੋਵੇ ਫਿਰ ਕਿਤੇ ਯੂ ਟਰਨ ਨਾ ਲੈ ਲਿਓ। ਆਮ ਆਦਮੀ ਪਾਰਟੀ 'ਤੇ ਯੂ ਟਰਨ ਵਾਲੀ ਵੀ ਗੱਲ ਜਿਹੜੀ ਹੈ ਹਮੇਸ਼ਾ ਰਹਿੰਦੀ। ਕਹਿੰਦੇ ਇੱਥੋਂ ਤੱਕ ਉਹਨਾਂ ਨੇ ਕਿਹਾ, ਮੈਂ ਉਹਨਾਂ ਦਾ ਪੂਰਾ ਵੀਡੀਓ ਸੁਣਿਆ, ਉਹ ਕਹਿੰਦੇ ਤੇਰੇ ਆਕਾ ਜਿਹੜੇ ਹੈਗੇ ਆ ਕੇਜਰੀਵਾਲ, ਉਹਨਾਂ ਦੇ ਆਖੇ ਲੱਗ ਕੇ ਤੁਸੀਂ ਆਪਦਾ ਜਿਹੜਾ ਬਿਆਨ ਹੈ ਉਹ ਬਦਲ ਲੈਂਦੇ ਹੋ। ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ, 5.5 ਮਿੰਟ, ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਦੂਜੀਆਂ ਪਾਰਟੀਆਂ 'ਤੇ ਉਹਨੇ ਤੰਜ ਵੀ ਕਸਿਆ, ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਕਾਇਦਾ ਉਹਨਾਂ ਨੇ ਕਿਹਾ, ਕਹਿੰਦੇ ਉਹ ਕੁਛ ਹੋਰ ਕਹਿ ਸਕਦੇ ਆ, ਉਹ ਸੱਤਾ ਵਿੱਚ ਰਹੇ ਆ, ਕਾਂਗਰਸ ਦਾ ਕਿਹਾ, ਭਾਜਪਾ ਦਾ ਕਿਹਾ ਅਤੇ ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਨੂੰ ਲੱਖਾਂ ਸਧਾਣਾ ਨੇ ਵੀ ਚੈਲੰਜ ਨੂੰ ਕਬੂਲ ਕੀਤਾ। ਅੱਜ ਸਾਰੀਆਂ ਪਾਰਟੀਆਂ ਨੇ ਭਗਵੰਤ ਸਿੰਘ ਮਾਨ ਦਾ ਉਹ ਚੈਲੰਜ ਕਬੂਲ ਕਰ ਰਿਹਾ। ਹੁਣ ਵੱਡੀ ਗੱਲ ਦਾ ਸਵਾਲ ਇਹ ਪੈਦਾ ਹੋ ਗਿਆ, ਜਿਹੜਾ ਗੋਦੀ ਮੀਡੀਆ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਖਾਦੇ ਆ, ਕੀ ਉਹ ਜਿਹੜਾ ਬਿਆਨ ਕਿਤੇ ਕੱਟ ਕੇ ਤਾਂ ਨਹੀਂ ਚਲਾਉਂਦੇ? ਹੁਣ ਚਰਚਾ ਸੋਸ਼ਲ ਮੀਡੀਆ 'ਤੇ ਇਹ ਵੀ ਚੱਲ ਚੁੱਕੀ ਹੈ ਵੀ ਜਿਹੜਾ ਇਹ ਪ੍ਰਸਾਰਣ ਹੋਵੇਗਾ, ਹਰੇਕ ਚੈਨਲ ਨੂੰ ਇਜਾਜ਼ਤ ਦਿੱਤੀ ਜਾਵੇ ਸਿੱਧਾ ਪ੍ਰਸਾਰਣ ਕਰਨ ਦੀ, ਚਾਹੇ ਉਹ ਸੋਸ਼ਲ ਮੀਡੀਆ ਚੈਨਲ ਹੈਗੇ ਆ, ਚਾਹੇ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਨੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈਗਾ, ਹਰੇਕ ਮੀਡੀਆ ਨੂੰ ਖੁੱਲ੍ਹਾ ਜਿਹੜਾ ਹੈ ਉਹ ਸੱਦਾ ਦਿੱਤਾ ਜਾਵੇ, ਹਰੇਕ ਆਗੂ ਨੂੰ ਖੁੱਲ੍ਹਾ ਬੋਲਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਨਾ ਹੋਵੇ ਕੋਈ ਪੇਡ ਪ੍ਰੋਗਰਾਮ ਕਰ ਲਿਆ ਜਾਵੇ, ਜਿਵੇਂ ਦੋਸ਼ ਲਗਾਏ ਅੱਜ ਲੱਖਾਂ ਸਧਾਣਾ ਵੱਲੋਂ ਸੁਖਬੀਰ ਬਾਦਲ ਵੱਲੋਂ ਜਾਂ ਪ੍ਰਤਾਪ ਬਾਜਵਾ ਨੇ ਗੱਲ ਬਕਾਇਦਾ ਕਹੀ ਹੈ, ਜਿਹੜੇ ਕਰੋੜਾਂ ਰੁਪਏ ਦਾ ਜਿਹੜਾ ਤੁਸੀਂ ਇਸ਼ਤਿਹਾਰਬਾਜ਼ੀ ਕਰਦੇ ਹੋ ਉਹਨਾਂ 'ਤੇ ਵੀ ਗਿਰਦੇ ਦਿਖਾਈ ਦੇਣਗੇ। ਹੁਣ ਗੱਲ ਇਹ ਹੈ ਮਾਨ ਸਾਹਿਬ ਨੂੰ ਚੈਲੰਜ ਜਿਹੜਾ ਦੇ ਦਿੱਤਾ ਗਿਆ, ਪਹਿਲਾਂ ਮਾਨ ਸਾਹਿਬ ਨੇ ਚੈਲੰਜ ਦਿੱਤਾ ਹੈ, ਪਰ ਉਸ ਤੋਂ ਬਾਅਦ ਜਿਹੜੀ ਦੂਜੀਆਂ ਪਾਰਟੀਆਂ ਨੇ ਉਹਨਾਂ ਨੇ ਚੈਲੰਜ ਕਬੂਲ ਕੀਤਾ। ਚੈਲੰਜ ਕਬੂਲ ਹੋਣ ਤੋਂ ਬਾਅਦ
पर जे सियासी मारां दी गल कर लवां तां उह किते ना किते इस गल वाले भी ध्यान दे रहे ने। जिहड़ा सवाई वाल दा मुद्दा चल रहा सुप्रीम कोर्ट दे विच, पंजाब सरकार ने आपदा पक्ष मजबूती नाल नहीं रख्या। बिक्रमजीत सिंह मजीठिया ने बकायदा वह कोठी दिखाती, जिस कोठी दे विचों पंजाब सरकार की कोठी है चंडीगढ़ दे विचों, जिथों हरियाणा के अशोक तंवर ते होर जिहड़े बुलारे ने एस वाई एल दे मुद्दे की कॉन्फ्रेंस भी, एस वाई एल मुद्दे की कॉन्फ्रेंस भी उत्थे करके जाते हैं। वह भी आम आदमी पार्टी की जिहड़ी सरकारी कोठी का जिक्र किया जा रहा। पंजाब का पानी जेकर हरियाणा नूं दिता जा रहा तो कॉन्फ्रेंस पंजाब सरकार की कोठी दे विच हो रही, तो बहुत वड्डा सवाल पंजाब सरकार ने खड़ा हुंदा है कि उस मुद्दे नूं भटकाउण की गल तो नहीं की जा रही। ये जिहड़ियां तमाम गल्लां हैगियां ने, इस तों बाद जिहड़ा ध्यान है कि लोगों का पासे तो नहीं किया जा रहा। जिहड़े मुद्दे पंजाब दे चल रहे, नशियां दा मुद्दे की गल करके आए सी, होर काफ़ी मुद्दे सी, पंजाब सरकार ने गल्लां बहुत कर दित्तियां, पर गल्लां तों बाद जिहड़ा यूटर्न जिहड़ा कितें ना कितें दिखाई देता आम आदमी पार्टी दे। जेकर वड्डे लीडरां दी मैं गल करदा, जेकर उह कितें बैठे आपदे आपसे च गल्लां करदे आ ते उह गल्लां जरूर कहदे आ, कहिंदे गल ओनी करनी चाहीदी है जिन्नी गल ते पूरा उतर जाओ, गल कह के गल नूं वापस लैणा। हुण देखना इह होगा कि भगवंत सिंह मान ने यह जिहड़ा फैसला सी दूजे प्रधानों का इहनूं कबूल कर लिया, कि हुण इह बहस होगी होगी तो बड़ा वड्डा मुद्दा पंजाब दे विच चल सकदा है आने वाले 2024 दीआं लोक सभा चोणां नूं लैके। हरेक पार्टी इस मुद्दे ते बोलने लई तैयार होगी, पर मैं एक गल फिर कहना चाहुंदा, जेकर जिवें प्रताप सिंह बाजवा ने कहा, जेकर सीधी बहस हुंदी आ, ਇਹ ਬਹਿਸ ਦੀ ਜਿਹੜੀ ਇਜਾਜ਼ਤ ਹੈਗੀ ਆ ਹਰੇਕ ਚੈਨਲ ਨੂੰ ਦਿੱਤੀ ਜਾਵੇ, ਹਰੇਕ ਚੈਨਲ 'ਤੇ ਲਾਈਵ ਦਿਖਾਇਆ ਜਾਵੇ, ਲਾਈਵ ਸਵਾਲ ਥੱਲੇ ਜਨਤਾ ਵੀ ਬੈਠੀ ਹੋਵੇ, ਜਨਤਾ ਦੇ ਵੀ ਸਵਾਲ ਲੈ ਜਾਣ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਮਜ਼ਾ ਫਿਰ ਆਉਣ ਵਾਲਾ ਗੱਲ ਦਾ। ਚੈਲੇਂਜ ਤਾਂ ਕਬੂਲ ਦੇ ਦਿੱਤਾ, ਚੈਲੇਂਜ ਕਬੂਲ ਵੀ ਹੋ ਗਏ, ਕਬੂਲ ਹੋਣ ਤੋਂ ਬਾਅਦ ਹੁਣ ਹਾਲਾਤ ਕੀ ਨੇ, ਕੀ ਇਹ ਬਹਿਸ ਹੋਊਗੀ, ਹੋਊਗੀ ਤਾਂ ਟਾਈਮ ਕਿਉਂ ਪਾਇਆ ਗਿਆ, ਟਾਈਮ ਨਹੀਂ ਪਾਉਣਾ ਚਾਹੀਦਾ, ਜੇ ਹੋਣੀ ਚਾਹੀਦਾ ਕਿਸੇ ਦਿਨ ਸੱਦ ਲਓ, ਕਿਸੇ ਚੈਨਲ 'ਤੇ ਸੱਦ ਲਓ, ਕਿਸੇ ਚੈਨਲ ਸੱਦੋ, ਖੁੱਲ੍ਹਾ ਅਖਾੜਾ ਲਾ ਦਿਓ, ਜਿਵੇਂ ਪਿੰਡਾਂ ਦੇ ਵਿੱਚ ਖੁੱਲ੍ਹੇ ਅਖਾੜੇ ਮੇਲਿਆਂ 'ਤੇ ਲੱਗਦੇ ਆ, ਲੋਕ ਵੀ ਬੈਠੇ ਹੁਣ ਸਾਰੇ ਚੈਨਲ ਸਿੱਧਾ ਪ੍ਰਸਾਰਣ ਕਰਨ ਅਤੇ ਉੱਥੇ ਲਾਈਵ ਚੱਲੇ, ਉਹ ਲਾਈਵ ਟੈਲੀਕਾਸਟ ਹੋਵੇ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲੇ 18-19 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕੀ ਆ। ਇੱਥੇ ਸਭ ਕਿਹੜੇ ਕਿਹੜੇ ਮਸਲੇ ਉੱਠ ਸਕਦੇ ਆ ਇਸ ਮੀਟਿੰਗ ਦੇ ਵਿੱਚ ਜਾਂ ਇਸ ਮੁੱਦਿਆਂ 'ਤੇ? ਦੇਖੋ, ਮਾਨ ਸਰਕਾਰ 'ਤੇ ਮਸਲੇ ਉੱਠ ਸਕਦੇ ਆ, ਜਿਵੇਂ ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹਿ ਦਿੱਤੀ ਸੀ ਬਕਾਇਦਾ, ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ 4 ਮਹੀਨੇ 'ਚ ਚੱਕ ਦਿਆਂਗੇ ਨਸ਼ਾ ਖਤਮ ਹੋ ਗਿਆ। ਵੱਡਾ ਮੁੱਦਾ ਹੈ ਐਸ ਵਾਈ ਐਲ ਦਾ ਮੁੱਦਾ ਜਿਹੜਾ ਹੁਣ ਵੱਡਾ ਮੁੱਦਾ ਬਣ ਚੁੱਕਿਆ, ਕਿਉਂਕਿ ਇਲੈਕਸ਼ਨ ਲੋਕ ਸਭਾ ਆ ਰਹੀ ਅਤੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਆਪਦੀ ਸਰਕਾਰ ਲਿਆਉਣ ਦੇ ਲਈ, ਮੈਂ ਦੱਸ ਦਿਆਂ ਕਈ ਮੰਤਰੀਆਂ ਦੀਆਂ ਡਿਊਟੀਆਂ ਲੱਗ ਗਈਆਂ, ਲੋਕ ਸਭਾ ਅਬਜ਼ਰਵਰ ਜਿਹੜੇ ਆ ਉਹ ਲਗਾ ਦਿੱਤੇ ਗਏ ਆ ਬਕਾਇਦਾ ਹਰਿਆਣੇ ਦੇ ਵਿੱਚ। ਹਰਿਆਣੇ ਨੂੰ ਹੁਣ ਕਿਹੜਾ ਆਮ ਆਦਮੀ ਪਾਰਟੀ ਦਾ ਪੱਖ ਹੈ ਹਰਿਆਣੇ ਵੱਲ ਜਾ ਰਿਹਾ, ਵੱਧਾ ਮੁੱਦਾ ਇਹ ਉੱਠ ਸਕਦਾ ਭਗਵੰਤ ਸਿੰਘ ਮਾਨ ਦਾ ਸਰਕਾਰੀ ਜਹਾਜ਼ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਿੱਥੇ ਜਾਂਦਾ ਹੈ, ਇਹ ਸਵਾਲ ਵਿੱਚ ਆ ਸਕਦੇ। ਉਸ ਤੋਂ ਇਲਾਵਾ ਮਾਨ ਸਰਕਾਰ ਨੂੰ ਚਿੱਟੇ 'ਤੇ ਘੇਰਿਆ ਜਾ ਸਕਦਾ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਖੇਡਿਆ ਜਾ ਸਕਦਾ, ਕਣਕ ਦਾ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ, ਕਿਸਾਨ ਜਥੇਬੰਦੀਆਂ ਨੇ ਦੀ ਵੀ ਮੰਗ ਕੀਤੀ ਜਾ ਰਹੀ ਵੀ ਕਿਸਾਨ ਜਥੇਬੰਦੀਆਂ ਵੀ ਵੇਚਣ, ਕਿਸਾਨ ਜਥੇਬੰਦੀਆਂ ਹੋਣਗੇ ਬੁਲਾਰੇ, ਕਿਸਾਨ ਜਥੇਬੰਦੀਆਂ ਦੇ ਅੰਕੜੇ ਬੋਲਣਗੇ, ਤੱਥ ਬੋਲਣਗੇ, ਸਾਰੇ ਲੋਕ ਆਪਦੇ ਤੱਥ ਲੈ ਕੇ ਜਾਣਗੇ। ਵੱਡਾ ਮੁੱਦਾ ਆਮ ਆਦਮੀ ਪਾਰਟੀ ਦੇ ਇਹ ਵੀ ਖੜ੍ਹਾ ਹੋ ਸਕਦਾ ਹੈ, ਜਿਹੜੇ ਇਹਨਾਂ ਦੇ ਮੰਤਰੀ ਭ੍ਰਿਸ਼ਟਾਚਾਰ ਦੀ ਕਿਤੇ ਨਾ ਕਿਤੇ ਜਿਹੜੀ ਬੋ ਆਈ ਸੀ ਉਹਨਾਂ ਦੇ, ਉਹ ਮੁੱਦਾ ਵੀ ਉਠਾਉਣਗੇ ਵਿਰੋਧੀ। ਵਿਰੋਧੀ ਹਰੇਕ ਮੁੱਦਾ ਉਠਾਉਣਗੇ, ਉਹਨਾਂ ਦਾ ਲਿਆਜ਼ੇ ਕਿਸ ਲਿਆਜ਼ੇ ਦੇ 'ਚ ਸੀਐਮ ਮਾਨ ਕਿਵੇਂ ਬਿਆਨ ਦਿੰਦੇ, ਉਹਨਾਂ 'ਤੇ ਇਹ ਕਹਿਤਾ ਮੈਨੂੰ ਤਿਆਰੀ ਕਰਨ ਦੀ ਲੋੜ ਨਹੀਂ ਆ, ਇਹ ਗੱਲ ਮੰਨ ਲੈਂਦੇ ਹਾਂ, ਪਰ ਜਦੋਂ ਜ਼ਿਆਦਾ ਚੈਨਲਾਂ 'ਤੇ ਲਾਈਵ ਹੋਊਗਾ ਤਾਂ ਫਿਰ ਇਹ ਨਹੀਂ ਹੋਊਗਾ ਕਿਸੇ ਦਾ ਪੱਖ ਵੱਧ ਵਿਖਾਇਆ ਜਾਊਗਾ ਜਾਂ ਕਿਸੇ ਦਾ ਘੱਟ ਵਿਖਾਇਆ ਜਾਊਗਾ। ਗੱਲ ਇੱਥੇ ਆਉਂਦੀ ਹੈ ਵੀ ਇਸ ਲਾਈਵ ਟੈਲੀਕਾਸਟ ਜਿਹੜਾ ਹੋਊਗਾ ਕਿਸ ਚੈਨਲ 'ਤੇ ਹੋਊਗਾ, ਸਾਰੇ ਚੈਨਲਾਂ ਨੂੰ ਖੁਦ ਦਾ ਸੱਦਾ ਹੋਊਗਾ, ਤਾਂ ਅਸਲ 'ਚ ਤਾਂ ਇਹ ਚਾਹੀਦਾ ਸਾਰੇ ਚੈਨਲਾਂ ਨੂੰ ਖੁਦ ਜਿਹੜਾ ਸੱਦਾ ਦਿੱਤਾ ਜਾਵੇ, ਕਹਿ ਦੇਣ ਵੀ ਲਾਈਵ ਜਿਹੜਾ ਵੀ ਚੈਨਲ ਆ ਕੇ ਲਾਈਵ ਕਰ ਸਕਦਾ, ਬਕਾਇਦਾ ਕੁਰਸੀਆਂ ਜਿਹੜੇ ਆ ਮੇਜ਼ ਅਲੱਗ ਲੱਗ ਜਾਣ ਅਤੇ ਫਿਰ ਪਤਾ ਚੱਲ ਜੂਗਾ ਹਰੇਕ ਚੈਨਲ ਦਾ ਕੈਮਰਾ ਚੱਲਦਾ ਹੋਊਗਾ ਅਤੇ ਲਾਈਵ ਟੈਲੀਕਾਸਟ ਹੋਊਗਾ, ਫਿਰ ਪਤਾ ਲੱਗੂਗਾ ਕੌਣ ਕਿੰਨੇ ਪਾਣੀ ਵਿੱਚ ਹੈ, ਬਾਕੀ ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਸਾਡੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ ਸਤਪਾਲ ਥੇਨ ਜੀ, ਜਿਨ੍ਹਾਂ ਨੇ ਅੱਜ ਜੋ ਟਵੀਟੋ ਟਵੀਟ ਹੋਇਆ ਕੰਮ ਉਸ ਮਸਲਿਆਂ 'ਤੇ ਉਸ ਮੁੱਦਿਆਂ 'ਤੇ ਗੱਲਬਾਤ ਕੀਤੀ ਹੈ। ਦੇਖਦੇ ਰਹੋ ਗੁਰੂ ਹਰਿ ਸਾਹਿਬ ਲਾਈਵ, ਧੰਨਵਾਦ। ਖੁੱਲ੍ਹਾ ਚੈਲੰਜ ਦਿੱਤਾ ਗਿਆ ਬਹਿਸ ਦੇ ਲਈ, ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ ਆ ਜਾਓ ਇੱਕ ਮੰਚ 'ਤੇ ਇਕੱਠੇ ਹੋ ਕੇ, ਖੁੱਲ੍ਹਾ ਚੈਲੰਜ ਦਿੱਤਾ ਵੀ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਿਕਾ ਕੇ ਬੋਲੀ ਹੈ, ਕਹਿੰਦੇ ਜਿਵੇਂ
ਵਿਧਾਨਸਭਾ ਦੇ ਵਿੱਚ ਜਿਹੜੇ ਕੈਮਰੇ ਸੀ, ਕੈਮਰਿਆਂ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਈ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ, 5.5 ਮਿੰਟ ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਤੈਨੂੰ ਸਿਰਫ ਤੇ ਸਿਰਫ ਮੈਂ 11 ਸਵਾਲ ਪੁੱਛਣੇ। 11 ਕਿੰਨੇ? 11 ਸਵਾਲ ਪੁੱਛਣੇ ਆ, 12ਵਾਂ ਸਵਾਲ ਨਹੀਂ ਪੁੱਛਦਾ। ਗੋਦੀ ਮੀਡੀਆ ਜਿਨ੍ਹਾਂ ਨੇ ਹਜ਼ਾਰਾਂ ਕਰੋੜਾਂ ਦੇ ਇਸ਼ਤਿਹਾਰ ਖਾਧੇ ਆ, ਕੀ ਉਹ ਜਿਹੜਾ ਬਿਆਨ ਕਿਤੇ ਕੱਟ ਕਿਤੇ ਨਹੀਂ ਚਲਾਉਂਦੇ? ਸੀਐਮ ਭਗਵੰਤ ਮਾਨ ਵੱਲੋਂ ਅੱਜ ਖੁੱਲ੍ਹਾ ਚੈਲੰਜ ਕੀਤਾ ਗਿਆ ਟਵੀਟ ਕਰਕੇ, ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਕਿਹਾ ਕਿ ਖੁੱਲ੍ਹਾ ਚੈਲੰਜ ਹੈ ਤੁਹਾਨੂੰ ਮੇਰੇ ਨਾਲ ਬਹਿਸ ਕਰਨ ਦਾ। ਜੋ ਵੀ ਡੇਲੀ ਦੀ ਕਿਰਕਿਰ ਹੈ, ਡੇਲੀ ਜੋ ਗੱਲਬਾਤ ਹੁੰਦੀ ਹੈ, ਉਸ ਮੁੱਦਿਆਂ 'ਤੇ ਆਪਾਂ ਇੱਕ ਦਿਨ ਰੱਖ ਲੈਂਦੇ ਹਾਂ ਅਤੇ ਆਪਾਂ ਉਹ ਸਾਰੀ ਗੱਲਬਾਤ ਨਿਬੇੜ ਹੀ ਦਿੰਦੇ ਹਾਂ। ਉਸ ਮਸਲੇ 'ਤੇ ਗੱਲਬਾਤ ਕਰਨ ਨੂੰ ਸਾਡੇ ਨਾਲ ਸੀਨੀਅਰ ਪੱਤਰਕਾਰ ਸਤਪਾਲ ਥੇਨ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਸਤਪਾਲ ਜੀ ਇਸ ਮੁੱਦੇ ਨੂੰ ਕਿਵੇਂ ਦੇਖਦੇ ਨੇ। ਹਾਂਜੀ ਭਾਅ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਕਾਇਦਾ ਅੱਜ ਇੱਕ ਟਵੀਟ ਕਰ ਦਿੱਤਾ ਗਿਆ ਅਤੇ ਸਾਰੀਆਂ ਪਾਰਟੀ ਦੇ ਪ੍ਰਧਾਨਾਂ ਨੂੰ ਖੁੱਲ੍ਹਾ ਚੈਲੰਜ ਦਿੱਤਾ ਗਿਆ ਬਹਿਸ ਦੇ ਲਈ। ਕਹਿੰਦੇ ਰੋਜ਼ਾਨਾ ਦੀ ਜਿਹੜੀ ਕਿੜ ਕਿੜ ਹੈ, ਆ ਜਾਓ ਇੱਕ ਮੰਚ 'ਤੇ ਇਕੱਠੇ ਹੋ ਕੇ ਖੁੱਲ੍ਹਾ ਚੈਲੰਜ ਦੇਤਾ ਵੀ ਚੈਨਲਾਂ 'ਤੇ ਲਾਈਵ ਕਰਕੇ ਜਿਹੜਾ ਹੈ ਆਪਾਂ ਗੱਲਬਾਤ ਕਰਕੇ। ਇੱਥੋਂ ਤੱਕ ਮਾਨ ਸਾਹਿਬ ਨੇ ਇਹ ਗੱਲ ਕਹੀ ਹੈਗੀ ਹੈ, ਕਹਿੰਦੇ ਤੁਸੀਂ ਆਪਦੀ ਰਿਹਰਸਲ ਕਰਕੇ ਆਇਓ ਅਤੇ ਮੇਰੇ ਵੱਲੋਂ ਤਿਆਰੀ ਫੁੱਲ ਹੈ, ਯਾਨੀ ਕਿ ਮੂੰਹ ਜ਼ਬਾਨੀ ਮੈਂ ਬੋਲੂੰਗਾ, ਤਿਆਰੀ ਫੁੱਲ ਹੈ। ਇਹ ਜਦੋਂ ਟਵੀਟ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਤਾਂ ਫਿਰ ਕੰਮ ਟਵੀਟੋ ਟਵੀਟੀ ਅੱਜ ਫਿਰ ਚੱਲ ਗਿਆ। ਟਵੀਟ ਆਉਂਦਾ ਸੁਖਬੀਰ ਸਿੰਘ ਬਾਦਲ ਦਾ, ਕਹਿੰਦਾ ਮਾਨ ਸਾਹਿਬ ਉਹ ਦਿਨ ਤਾਂ ਦੂਰ ਪਏ ਨੇ, ਮੈਂ ਪਹਿਲਾਂ ਹੀ ਤੇਰੇ ਘਰ ਆ ਰਿਹਾ 10 ਨੂੰ ਅਤੇ ਤੇਰੀ ਕੋਠੀ ਆ ਰਿਹਾ, ਕੋਈ ਤਿਆਰੀ ਨਹੀਂ ਹੈ, ਤੁਸੀਂ ਆ ਕੇ ਖੁੱਲ੍ਹੀ ਬਹਿਸ ਕਰ ਸਕਦੇ ਹੋ। ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੱਲੋਂ ਸ਼ਹਿਰੀ ਅੰਦਾਜ਼ ਦੇ ਵਿੱਚ ਅੱਜ ਇਹ ਗੱਲ ਕਹੀ ਗਈ ਹੈ। ਬਕਾਇਦਾ ਉਹਨਾਂ ਨੇ ਵੀ ਟਵੀਟ ਕਰਕੇ ਭਗਵੰਤ ਸਿੰਘ ਮਾਨ ਨੂੰ ਖੁੱਲ੍ਹਾ ਚੈਲੰਜ ਦੇ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਵਾਰੀ ਆ ਜਾਂਦੀ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਗੱਲ ਬੜੀ ਟਕਾ ਕੇ ਬੋਲੀ ਹੈ, ਕਹਿੰਦੇ ਜਿਵੇਂ ਵਿਧਾਨ ਸਭਾ ਦੇ ਵਿੱਚ ਜਿਹੜੇ ਕੈਮਰੇ ਸੀ, ਕੈਮਰਿਆਂ ਦਾ ਫੋਕਸ ਸਾਡੇ ਤੋਂ ਹਟਾ ਲਿਆ ਜਾਂਦਾ ਸੀ। ਮਾਨ ਸਾਹਿਬ ਜੇ ਵਾਕਈ ਬਹਿਸ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਜਾਜ਼ਤ ਹੈਗੀ ਹੈ, ਇਜਾਜ਼ਤ ਸਾਰੇ ਚੈਨਲਾਂ ਨੂੰ ਦਿੱਤੀ ਜਾਵੇ, ਸਾਰੇ ਚੈਨਲਾਂ 'ਤੇ ਲਾਈਵ ਪ੍ਰਸਾਰਣ ਹੋਵੇ ਅਤੇ ਸਿੱਧਾ ਪ੍ਰਸਾਰਣ ਹੋਵੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਟਵੀਟ ਕਰਤਾ। ਉਸ ਤੋਂ ਬਾਅਦ ਜਦ ਇਹ ਟਵੀਟ ਆਉਂਦਾ ਹੈ ਤਾਂ ਰਾਜਾ ਵੜਿੰਗ ਵੀ ਆਪਦੇ ਅੰਦਾਜ਼ ਵਿੱਚ ਮਾਨ ਸਾਹਿਬ ਨੂੰ ਇਹ ਗੱਲਾਂ ਕਹਿੰਦੇ ਦਿਖਾਈ ਦਿੰਦੇ ਆ। ਪਰ ਦੂਸਰੇ ਪਾਸੇ ਆਪਾਂ ਦੇਖਦੇ ਹਾਂ ਤਾਂ ਸਮਾਜ ਸੇਵੀ ਦੇ ਤੌਰ 'ਤੇ ਜਾਣੇ ਜਾਂਦੇ ਲੱਖਾ ਸਧਾਣਾ ਨੇ ਬਕਾਇਦਾ ਲਾਈਵ ਹੋ ਕੇ 1 ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਕਹਿੰਦੇ 11 ਸਵਾਲ ਜਿਹੜੇ ਮਾਨ ਸਾਹਿਬ ਮੈਂ ਲੈ ਕੇ ਆਊਂਗਾ। ਗੱਲ ਇਹ ਆ ਵੀ ਅੜੇ ਰਹੋ, ਇਹ ਨਾ ਹੋਵੇ ਫਿਰ ਕਿਤੇ ਯੂ ਟਰਨ ਨਾ ਲੈ ਲਿਓ। ਆਮ ਆਦਮੀ ਪਾਰਟੀ 'ਤੇ ਯੂ ਟਰਨ ਵਾਲੀ ਵੀ ਗੱਲ ਜਿਹੜੀ ਹੈ ਹਮੇਸ਼ਾ ਰਹਿੰਦੀ। ਕਹਿੰਦੇ ਇੱਥੋਂ ਤੱਕ ਉਹਨਾਂ ਨੇ ਕਿਹਾ, ਮੈਂ ਉਹਨਾਂ ਦਾ ਪੂਰਾ ਵੀਡੀਓ ਸੁਣਿਆ, ਉਹ ਕਹਿੰਦੇ ਤੇਰੇ ਆਕਾ ਜਿਹੜੇ ਹੈਗੇ ਆ ਕੇਜਰੀਵਾਲ, ਉਹਨਾਂ ਦੇ ਆਖੇ ਲੱਗ ਕੇ ਤੁਸੀਂ ਆਪਦਾ ਜਿਹੜਾ ਬਿਆਨ ਹੈ ਉਹ ਬਦਲ ਲੈਂਦੇ ਹੋ। ਅਤੇ ਉਹ ਕਹਿੰਦੇ ਮੈਂ 11 ਸਵਾਲ ਲੈ ਕੇ ਆਊਂਗਾ, 12ਵਾਂ ਸਵਾਲ ਨਹੀਂ ਹੋਊਗਾ। ਇਹ ਲਗਭਗ ਜਿਹੜੇ 11 ਸਵਾਲ ਹੋਣਗੇ, 5.5 ਮਿੰਟ ਅੱਧੇ ਮਿੰਟ ਦਾ ਸਵਾਲ ਹੋਊਗਾ, 5.5 ਮਿੰਟ ਜਿਹੜਾ ਹਰੇਕ ਗੱਲ ਦਾ ਤੈਨੂੰ ਠੋਕ ਕੇ ਜਵਾਬ ਦੇਊਂਗਾ। ਦੂਜੀਆਂ ਪਾਰਟੀਆਂ 'ਤੇ ਉਹਨੇ